जान एक दोए अते पठान रन उन आयो सावधान वाहिगुरु जी का खालसा वाहिगुरु जी की फतेह। तन तन सतगुरु श्री गुरु ग्रंथ साहिब महाराज जी दे परम पवित्र सत संगत हजूरी दे अंदर नामे पातशाह धन धन श्री गुरु तेग बहादुर साहिब महाराज जी दे महान पावन पवित्र भजन बंदगी अस्थान गुरुद्वारा श्री भोरा साहिब जी पातशाही नौवें विखे संध्या दे समय दे सजे हुए दीवाना दे अंदर जुड़मिल बैठे हाजरियां भर रहे गुरु प्यारी खालसा साध संगत जी। सतगुरु जी ने अपार बख्शिश कृपालता की है, कथा नित्ता प्रत होत है, सुनो सिंह सुजान। नानक गुरु गोबिंद सिंह जी सदा करें कल्याण। नित्ता प्रत गुरु त्यार दी कथा विचार महाराज दे दरबार विच हुंदी है। सतगुरु महाराज साहिब दे सिख सुनदे ने, गुरु नानक देव महाराज गुरु कलगीधर अपने सिखां दी कल्याण करदे हन, आनंद बख्शदे ने। चल रहे लड़ीवार गुरु इतिहास प्रसंग जिहदे अंदर गुरु गोबिंद सिंह साहिब दे जीवन दी कथा सरवण कर रहे हां। कल प्रसंग सरवण कीता है कि धन गुरु कलगीधर महाराज साहिब सचे पातशाह पाउंटा साहिब की धरती तो चल के पंघाणी के मैदान दे विच पहुँचे हैं। अरदासा सोध के जो मैदान विच पहुँच गए उधरों वैरी दल भी आया उमड़िया है, इधरों गुरु के सूरमे संगो शाह आदि के भी मैदान में डटे ने। इन्हां जांदिया जंग आरंभ कर दिता। गुरु कलगीधर महाराज साहिब सचे पातशाह पंडित दया राम पुरोहित सारा दसदा है, महाराज आ वेखो निमख हरामी पठान इधर खलोते ने, इधर महाराज फतेह शाह पिछे खलोता है डरदा अगे नहीं आ रहा, इधर महाराज आ हरिचंद हंडूरी है ये भी बड़ा जरनैल है, ये सारा मुआयना कराया, इधर वेखो महाराज अपने जरनैल खलोते ने। एवें वजन कर रहे सन भी एक टोला आया, उन्हां हुंदे बहुत ही गोलियां पहाड़ियां ते चलाईया, जिन्हां नूं वेख करके सतगुरु महाराज साहिब जी अते उन्हां दे नाल खलोते आनंद चंद कहिंदे महाराज ये बड़ा तगड़ा टोला जथा मारो मार करदा आया, गोलियां इन्होंने पहाड़ियां ते चलाईयां ने, पता नहीं कौन ने, पर इउं जापदा भी अपने वल्लों हो के आए ने जंग करन। सतगुरु उधर वेखण ही लगे सन, सिपाहियां वल निगाह मारी, एक सूरमा दौड़दा आया कहिंदा महाराज तुहाडा सेवक सढौरे तों पीर बुद्धू शाह आया है, 700 मरीद लियांदे ने, चार पुत्र ते आप जंग विच तुहाडी खुशी वास्ते महाराज हाजिर होया है। गुरु कलगीधर महाराज बड़े प्रसन्न होए सुन के। इन्ने नूं जंग जदों मच गया तां जंग मचया होया वेख करके महारी चंद पठान अगे आए वेख के वध्या, क्योंकि फतेह शाह ने कहा भी पठाना नूं हरी चंद ने कि हुण अगे हो के लड़दे क्यों नहीं, नाले कहिंदे सी भी गुरु दे कोल दल थोड़ा है, हुण अगे क्यों नहीं वधदे, लुट माफ़ कीती है तुहानूं। ये पठान अगे वधे जिन्हां नूं वेख करके संगो साहिब ते महारी चंद ने बड़ा युद्ध किया। पठाना नूं आया वेख के दीवान आनंद चंद ने क्या सतगुरु जी मैनू भी आग्या दे, उन्होंने निमख हरामी पठाना नूं सबक सिखावां। साहिब कहिंदे दया राम जी नूं नाल लै जाओ, कुछ सिख लै के ये भी पठाना वल गए हैं, निमक हरामिया वल जंग हो रहा है। मारी चंद उन्हां दे विच प्रवेश हो गया, एक दो जांदे ही उन्हें पठान रेड़ दिते। जंग हुंदा वेख के लाल चंद मझियां चारन वाला, गुरु घर दे पशुआं नूं सांभण वाला,
ਇਹ ਵੀ ਕਹਿਣ ਲੱਗਾ ਸੱਚੇ ਪਾਤਸ਼ਾਹ ਮੈਨੂੰ ਵੀ ਆਗਿਆ ਦਿਓ ਇਹਨਾਂ ਨਿਮਕ ਹਰਾਮੀਆਂ ਨੂੰ, ਦੁੱਧ ਮੈਂ ਵੀ ਬੜਾ ਪਿਆਇਆ, ਹੁਣ ਇਹਨਾਂ ਕੋਲ ਗਿਣ ਗਿਣ ਕੇ ਬਦਲਾ ਲਵਾਂਗਾ। ਗੁਰੂ ਸਾਹਿਬ ਖੁਸ਼ ਹੋਏ ਵੀ ਕੈਸਾ ਸਿੱਖਾਂ ਦੇ ਵਿੱਚ ਪਿਆਰ ਹੈ, ਵੀ ਮੱਝਾਂ ਚਾਰਨ ਵਾਲਾ ਹੈ ਪਰ ਫਿਰ ਵੀ ਜੰਗ ਕਰਨਾ ਚਾਹੁੰਦਾ ਹੈ। ਤੀਰ ਕਮਾਨ ਲੈ ਕੇ ਗਿਆ, ਇਹਨੇ ਵੀ ਜਾਂਦੇ ਆ ਪਠਾਣਾਂ ਦੇ ਉੱਤੇ ਮੀਂਹ ਪਾ ਤਾ ਤੀਰਾਂ ਦਾ। ਮਾਰੀ ਚੰਦ ਨੂੰ ਘਿਰਿਆ ਵੇਖ ਕੇ ਪਠਾਣ ਮਾਰਨ ਦਾ ਯਤਨ ਕਰਦੇ, ਸੰਗੋ ਸ਼ਾਹ ਨੇ ਵੇਖਿਆ ਮੇਰਾ ਭਰਾ ਦਾਅ ਵਿੱਚ ਆਇਆ ਏ, ਤੀਰ ਚਲਾ ਚਲਾ ਕੇ ਪਠਾਣਾਂ ਨੂੰ ਪਰੇ ਕਰਦਾ ਹੈ, ਘੇਰੇ ਦੇ ਵਿੱਚੋਂ ਕੱਢਣ ਦੇ ਵਾਸਤੇ ਮੈਂ ਯਤਨ ਕਰ ਰਹੇ ਨੇ। ਅਖੀਰ ਯਤਨ ਕਾਮਯਾਬ ਹੋਇਆ ਤੇ ਮਾਰੀ ਚੰਦ ਜਿਹੜਾ ਸੀ ਉਹ ਪਠਾਣਾਂ ਦੇ ਘੇਰੇ ਵਿੱਚੋਂ ਨਿਕਲ ਕੇ ਵਾਪਸ ਆ ਗਿਆ। ਪਹਿਲਾ ਹੱਲਾ ਜਿਹੜਾ ਸੀ ਉਸ ਹੱਲੇ ਦੇ ਵਿੱਚ ਪਠਾਣ ਫੌਜ, ਤਰਕੈਣੀ ਫੌਜ, ਉਹਨਾਂ ਨੂੰ ਮੂੰਹ ਦੀ ਖਾਣੀ ਪਈ। ਮਾਨੋ ਜਿਹੜਾ ਪਹਿਲਾਂ ਮਾਤਾ ਜੀ ਗੱਲਾਂ ਉਹਦੇ ਨਾਲ ਕਰਨ, ਕਥਾ ਕਰ ਲੈਣ ਦਿਓ, ਤੁਸੀਂ ਕੁਝ ਵੀ ਨਹੀਂ ਕਿਸੇ ਨੂੰ ਕੁਝ ਆਉਂਦੇ। ਮਾਰੀ ਚੰਦ ਜਿਹੜਾ ਹੈ ਉਹ ਜੰਗ ਦੇ ਮੈਦਾਨ ਦੇ ਵਿੱਚੋਂ ਪਠਾਣਾਂ ਦੇ ਘੇਰੇ 'ਚੋਂ ਨਿਕਲ ਕੇ ਵਾਪਸ ਆ ਗਿਆ। ਸੰਗੋ ਸ਼ਾਹ ਅਤੇ ਹੋਰ ਸੂਰਮੇ ਵਾਪਸ ਆਏ। ਪਹਿਲਾਂ ਮਾਨੋ ਵੀ ਹੱਲਾ ਜਿਹੜਾ ਹੈ, ਪਹਿਲਾ ਮੈਦਾਨ ਇਹ ਖਾਲਸੇ ਦੇ ਹੱਥ ਲੱਗਾ ਹੈ, ਇਹ ਗੁਰੂ ਮਹਾਰਾਜ ਦੇ ਸਿੱਖਾਂ ਦੇ ਹੱਥ ਲੱਗਾ ਏ। ਇੱਥੋਂ ਤੀਕਰ ਕੱਲ ਪ੍ਰਸੰਗ ਸਰਵਣ ਕੀਤੇ ਨੇ, ਇੱਥੋਂ ਅੱਗੇ ਜਿਵੇਂ ਸਾਖੀ ਆਉਂਦੀ ਹੈ ਇਹ ਪ੍ਰਸੰਗ ਆ ਉਹ ਭਾਵਨਾ ਦੇ ਨਾਲ ਸਰਵਣ ਕਰੀਏ। ਇਕਾਗਰਤਾ ਬਖਸ਼ੋ, ਸ਼ਾਂਤੀ ਬਖਸ਼ੋ, ਗੱਲਾਂ ਕਰਨੀਆਂ ਜਿੰਨੇ ਉਹ ਬਾਹਰ ਚਲੇ ਜਾਇਆ ਕਰੋ, ਘਰੇ ਬਥੇਰੀਆਂ ਗੱਲਾਂ ਕਰਦੇ ਫਿਰ ਵੀ ਪਤਾ ਨਹੀਂ ਰੱਜ ਨਹੀਂ ਆਉਂਦਾ ਸਾਨੂੰ। ਮਹਾਰਾਜ ਜੀ ਸਤਿਬੁੱਧੀ ਬਖਸ਼ੇ। ਆਓ ਗੁਰੂ ਕਲਗੀਧਰ ਮਹਾਰਾਜ ਦੇ ਚਰਨ ਕਮਲਾਂ ਦਾ ਧਰੀਏ ਧਿਆਨ, ਰਸਨਾ ਕਰੋ ਪਵਿੱਤਰ ਆਖੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ, ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਦੁਹਰਾ ਇੱਕ ਦੋਇਆ ਤੇ ਪਠਾਨ ਰਨ। ਜਦੋਂ ਮਾਰੀ ਚੰਦ ਆਪਾ ਸੰਭਾਲ ਕੇ ਤੇ ਤੁਰਕਾਂ ਦੀ ਫੌਜ ਚੋਂ ਘੇਰੇ ਚੋਂ ਨਿਕਲ ਆਇਆ ਤੇ ਕਹਿੰਦੇ ਵੀ ਜਦੋਂ ਇੱਕ ਜਾਂ ਦੋ ਪਠਾਣਾਂ ਨੂੰ ਮਾਰੀ ਚੰਦ ਨੇ ਹੱਲਾ ਕਰਕੇ ਜੰਗ ਦੇ ਮੈਦਾਨ ਦੇ ਵਿੱਚ ਮਾਰ ਦਿੱਤਾ, ਸਵਧਾਨ ਫਿਰ ਕਹਿੰਦੇ ਵੀ ਵਾਪਸ ਆ ਕੇ ਘੇਰੇ ਚੋਂ ਬਾਹਰ ਆ ਕੇ ਫਿਰ ਸਾਵਧਾਨ ਹੋ ਗਿਆ, ਫਿਰ ਤਿਆਰ ਬਰ ਤਿਆਰ ਹੋ ਗਿਆ ਲੜਨ ਵਾਸਤੇ। ਸੰਗੂ ਸ਼ਾਹ ਤੋਂ ਛੋਟਾ ਭਾਈ ਹੈ ਤੇ ਉਮਰ ਵਿੱਚ ਗੁਰੂ ਕਲਗੀਧਰ ਸਾਹਿਬ ਤੋਂ ਵੱਡਾ ਹੀ ਮਹਾਰਾਜ ਦੀ ਭੂਆ ਦਾ ਪੁੱਤ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਦੋਹਤਰਾ, ਸਤਿਗੁਰੂ ਸਾਹਿਬ ਦੇ ਵਾਂਗ ਹੀ ਬਹਾਦਰੀ ਵਿਖਾਉਂਦਾ ਹੋਇਆ ਨਿਮਕ ਹਰਾਮੀ ਪਠਾਣਾਂ ਨੂੰ ਕੁਝ ਨੂੰ ਮਾਰ ਕੇ ਮੈਦਾਨ ਵਿੱਚੋਂ ਦੜਾ ਦਿੱਤੇ ਨੇ, ਮੈਦਾਨ ਛੱਡ ਕੇ ਘਰਾਂ ਲਾਂਭੇ ਹੋ ਗਏ ਨੇ ਪਠਾਣ, ਫਿਰ ਵਾਪਸ ਆਇਆ ਤੇ ਸਾਵਧਾਨ ਹੋ ਕੇ ਖਲੋ ਗਿਆ। ਦੇਖ ਸਮੇਂ ਬਿਸਮੇਂ ਰਹੇ ਤੇ ਜਿਹੜੇ ਪਠਾਣ ਸਨ ਉਹ ਸਾਰੇ ਵੇਖ ਕੇ ਬੜੇ ਹੈਰਾਨ ਹੋਏ। ਉਹ ਬੀਚ ਤੇ ਜਾਣ ਆ ਇਹ ਜਾਣ ਕੇ ਕਹਿੰਦੇ ਇੱਕ ਦੂਜੇ ਨੇ, ਉਹ ਵੇਖੋ ਵੀ ਉਹ ਕੱਲਾ ਹੀ ਜਾਣਾ ਆਪਣੇ ਸੌ ਦੋਸੇ ਦੇ ਘੇਰੇ ਦੇ ਵਿੱਚੋਂ ਸਾਡੇ ਬੰਦੇ ਮਾਰ ਕੇ ਫਿਰ ਵਾਪਸ ਨਿਕਲ ਗਿਆ ਹੈ। ਇਹ ਸਾਧ ਸੰਗਤ 100 ਬੰਦੇ ਨੇ, 200 ਨੇ ਪਾਇਆ ਹੋਵੇ ਘੇਰਾ, ਵਿੱਚ ਇੱਕ ਕੱਲਾ ਸੂਰਮਾ ਨਾਲੇ ਤਾਂ ਉਹਨਾਂ ਦੇ ਘੇਰੇ 'ਚੋਂ ਨਿਕਲੇ ਤੇ ਨਾਲੇ ਪਠਾਣਾਂ ਨੂੰ ਮਾਰ ਕੇ ਆਵੇ। ਇਹ ਵੇਖ ਕਰਕੇ ਪਠਾਣ ਨਿਮਕ ਹਰਾਮੀ ਹੈਰਾਨ ਹੋ ਰਹੇ ਨੇ ਵੀ ਇਹ ਜਿਹੜਾ ਮਾਰੀ ਚੰਦ ਹੈ, ਕਹਿੰਦੇ ਵੀ ਇਹਦਾ ਬੜਾ ਤਗੜਾ ਜਰਨੈਲ ਨਿਕਲਿਆ, ਬਹੁਤਾ ਹੀ ਜਵਾਨ ਨਿਕਲਿਆ, ਵੀ ਆਪਣੇ ਘੇਰੇ ਵਿੱਚੋਂ ਸਾਡੇ ਹੀ ਬੰਦੇ ਮਾਰ ਕੇ ਫਿਰ ਨਿਕਲ ਗਿਆ ਹੈ। ਆਦੜੀ ਸੰਦ ਇੱਕ ਦਿਸ਼ਾ ਮਿਕੈਲੈ ਸੁਭਟ ਬਰਿੰਦਾ। ਇਸ ਤਰ੍ਹਾਂ ਪਹਿਲਾ ਜਿਹੜਾ ਜੰਗ ਹੈ ਉਹ ਪਠਾਨਾਂ ਦੇ ਨਾਲ ਹੋਇਆ ਅਤੇ ਦੂਜੇ ਪਾਸੇ ਜਿਹੜਾ ਪੀਰ ਬੁੱਧੂ ਸ਼ਾਹ ਆਪਣਾ 700 ਸੇਵਕਾਂ ਦਾ ਜਥਾ ਲੈ ਕੇ ਆਇਆ ਹੈ, ਉਹ ਮਹਾਰਾਜ ਸਾਹਿਬ ਦੀਆਂ ਫੌਜਾਂ ਦੇ ਇੱਕ ਦਿਸ਼ਾ ਇੱਕ ਪਾਸੇ ਲੈ ਕੇ ਬਹੁਤੇ ਸੂਰਮਿਆਂ ਨੂੰ ਰੁਕ ਰਹੇ ਸ਼ਾਹੇ ਬੁੱਧੂ ਮੇਲਾ। ਪੀਰ ਬੁੱਧੂ ਸ਼ਾਹ ਸਢੌਰੇ ਵਾਲਾ ਕਹਿੰਦੇ ਬੜਾ ਹੀ ਬੁਲੰਦ ਹੌਸਲੇ ਦੇ ਨਾਲ ਅੜ ਗਿਆ ਮੈਦਾਨ ਦੇ ਵਿੱਚ। ਜੋਤੀ ਸ਼ੇਰ ਗਿਰ ਪਤਨ ਘੇਰ ਆ ਜਿਹੜੀ ਪਹਾੜੀਆਂ ਨੇ ਸ਼ੇਡ ਇਕੱਠੀ ਕੀਤੀ ਸੀ ਨਾ ਪਿੰਡਾਂ ਦੀ, ਸ਼ੇਡ ਉਹ ਹੁੰਦੀ ਆ ਵੀ ਜਿਹਦੇ ਵਿੱਚ ਚੋਰ ਲੋਕ ਵੀ ਹੁੰਦੇ ਆ ਪਿੰਡਾਂ ਦੇ ਵਿੱਚ, ਜਿਹੜੇ ਕੁਝ ਹਥਿਆਰ ਚਲਾ ਲੈਣ ਵਾਲੇ ਧਾੜਵੀ ਲੋਕ ਹੁੰਦੇ ਆ, ਡਾਕੂ ਲੋਕ ਹੁੰਦੇ ਆ। ਮਾਨੋ ਵੀ ਜਿਵੇਂ ਅੱਜ ਦੇ ਸਮੇਂ 'ਚ ਕਹਿ ਦਿੰਦੇ ਨਾ ਵੀ ਰਿਜ਼ਰਵ ਫੋਰਸ ਹੈ, ਕੰਮ ਜਦੋਂ ਲੋੜ ਪਵੇ ਤਾਂ ਉਹਨਾਂ ਨੂੰ ਵੀ ਲੈ ਜਾਂਦੇ ਨੇ ਫਿਰ ਲੜਾਈ ਵਿੱਚ।
इस प्रकार दे नाल पिंडां दे जिहड़े लुट्टू टोले ने पिंडां दे लोकां दी जिहड़ी छेड़ पहाड़ी राजिआं ने कठी कीती है वह पहाड़ी राजिआं दी कीती हुई पिंडां दी छेड़ नूं रोकण दे वास्ते सामने पीर बुद्धू शाह अपने सूरमे जरनैलां नूं लै के अड़ गया। सूरत तुपंग तिन रखी केर ते कहिंदे वी पीर बुद्धू शाह कह के हुक्म करके ते अपने सूरमियां नूं कहिंदा वी गोलियां चलाओ ते वह गोलियां चलाउंदे आ ते जिहड़ी छेड़ है जिहड़े पिंडां दे लोक ने उहनां नूं घेर के रखिआ है वह होर पासे चाहुंदे आ वी असीं वी जा के जंग दे विच ਦੇ ਸੂਰਮਿਆਂ ਦੇ ਨਾਲ ਲੜੀਏ। ਪਰ ਪੀਰ ਬੁੱਧੂ ਸ਼ਾਹ ਦੇ ਜਿਹੜੇ ਮਰੀਦ ਹਨ ਪੀਰ ਬੁੱਧੂ ਸ਼ਾਹ ਨੇ ਇਹਨਾਂ ਨੂੰ ਘੇਰ ਕੇ ਰੱਖਿਆ ਹੈ। ਜਦੋਂ ਅੱਗੇ ਵੱਧਦਾ ਕੋਈ ਗੋਲੀਆਂ ਮਾਰਦੇ ਨੇ ਉਹ ਫਿਰ ਡਰਦਾ ਪਿਛਾਂ ਚਲਿਆ ਜਾਂਦਾ ਐਵੇਂ ਘੇਰਾ ਪਾ ਕੇ ਰੱਖਿਆ ਏ ਸੋ ਜਾਨ ਤੇ ਕਹਿੰਦੇ ਕਿਸੇ ਹੋਰ ਪਾਸੇ ਨੇ ਇਹਨਾਂ ਨੂੰ ਜਾਣ ਦਿੱਤਾ ਬਸ ਉੱਥੇ ਕੀ ਟਿਕਾ ਕੇ ਰੱਖੀ ਹੈ ਜੋ ਵੀ ਬਹੁਤੀ ਗਿਣਤੀ ਵਿੱਚ ਪਿੰਡਾਂ ਦੀ ਛੇੜ ਹੈ ਇਹਨਾਂ ਦੀ ਕਈ ਹਜ਼ਾਰਾਂ ਦੀ ਗਿਣਤੀ ਸੀ 700 ਮਰੀਦਾਂ ਨੇ ਸਭ ਰੋਕ ਕੇ ਰੱਖੇ ਹਨ। ਸੁਰੰਤ ਮਾਨ ਧਨ ਤਾਨ ਤਾਨ ਜਿਹੜਾ ਵੀ ਕੋਈ ਅੱਗੇ ਵੱਧਦਾ ਵੇਖਦੇ ਹੈ ਕਹਿੰਦੇ ਵੀ ਉਹਦੇ ਵੱਲ ਨੂੰ ਉਸੇ ਵੇਲੇ ਨਿਸ਼ਾਨਾ ਤੱਕ ਤੱਕ ਕੇ ਗੋਲੀਆਂ ਚਲਾਉਂਦੇ ਹਨ ਖਿੱਚ ਖਿੱਚ ਕੇ ਕਹਿੰਦੇ ਧਨਖ ਦੇ ਵਿੱਚੋਂ ਬਾਣ ਚਲਾਉਂਦੇ ਤੀਰ ਚਲਾਉਂਦੇ ਹਨ। ਬਹੁਤਾ ਕਹਿੰਦੇ ਵੀ ਰੌਲਾ ਮਚ ਰਿਹਾ ਹੈ ਮਾਰ ਲੋ ਹੋ ਰਹੀ ਹੈ ਜਾਣ ਨਾ ਕਦੇ ਬਚ ਕੇ ਇਸ ਤਰ੍ਹਾਂ ਇੱਕ ਦੂਜੇ ਨੂੰ ਸੂਰਮੇ ਹੱਲਾ ਸ਼ੇਰੀ ਦਿੰਦੇ ਹਨ। ਹਥਿਆਰ ਸਮੂਹ ਪਰਾਰ ਡਾਰ ਹਥਿਆਰ ਸਮੂਹ ਪਰਾਰ ਡਾਰ ਤੇ ਜਿੰਨੇ ਵੀ ਸੂਰਮਿਆਂ ਦੇ ਕੋਲ ਹਥਿਆਰ ਨੇ ਸਭ ਹਥਿਆਰਾਂ ਦਾ ਕਹਿੰਦੇ ਇੱਕੇ ਵਰਾਂ ਹੀ ਵਾਰ ਕੀਤਾ ਹੈ ਹੱਲਾ ਕਰਕੇ ਦੋਵਾਂ ਦਿਸ਼ਾਵਾਂ ਦੇ ਵਿੱਚ ਸੂਰਮਿਆਂ ਦਾ ਉਤਸ਼ਾਹ ਵਧਾਉਣ ਦੇ ਲਈ ਨਗਾਰੇ ਬਹੁਤ ਹੀ ਵੱਜ ਰਹੇ ਹਨ। ਕੰਨ ਭੇਰ ਪੁਕਾਰਨ ਸ਼ਬਦ ਹੋਏ ਬਹੁਤੀਆਂ ਭੇਰੀਆਂ ਹਵਾ ਭਰ ਭਰ ਕੇ ਚਲਾਉਣ ਵਾਲੇ ਜਿਹੜੇ ਵਾਜੇ ਵੱਜਦੇ ਨੇ ਬੜਾ ਭਿਆਨਕ ਸ਼ਬਦ ਹੁੰਦਾ ਹੈ। ਪਟ ਸ਼ੇਰਨ ਅਗਰ ਬਜੰਤ ਢੋਲ ਤੇ ਜਿਹੜੀ ਪਿੰਡਾਂ ਦੀ ਛੇੜ ਇਕੱਠੀ ਕੀਤੀ ਆ ਉਹਨਾਂ ਦੇ ਅੱਗੇ ਢੋਲ ਵੱਜਦੇ ਨੇ ਇਹਨਾਂ ਦੀ ਨਿਸ਼ਾਨੀ ਇਹ ਆ ਵੀ ਜਿਹੜਾ ਤੇ ਜਿਹੜੇ ਤੇ ਬਿਲਕੁਲ ਪੂਰਨ ਫੌਜੀ ਹਨ ਸਿਪਾਹੀ ਹਨ ਉਹਨਾਂ ਦੇ ਅੱਗੇ ਨਗਾਰੇ ਵੱਜਦੇ ਨੇ ਤੇ ਜਿਹੜੇ ਪਿੰਡਾਂ ਦੇ ਲੋਕ ਇਕੱਠੇ ਕੀਤੇ ਆ ਥੋੜ੍ਹਾ ਬਹੁਤ ਜਿਹੜੇ ਲੜਨਾ ਜਾਣਦੇ ਹਨ ਉਹਨਾਂ ਦੇ ਅਗਰ ਕਹਿੰਦੇ ਵੀ ਢੋਲ ਵੱਜ ਰਹੇ ਹਨ। ਬੜ ਪਰੇ ਤਾਏ ਬੜ ਬੋਲ ਬੋਲ ਤੇ ਇਹ ਪਹਾੜੀਆਂ ਦੀ ਛੇੜ ਵੇਖ ਕੇ ਪਹਾੜੀਆਂ ਦੇ ਲੋਕ ਵੇਖ ਕੇ ਪੀਰ ਬੁੱਧੂ ਸ਼ਾਹ ਦੇ ਸੂਰਮੇ ਕਹਿੰਦੇ ਧਾ ਕੇ ਪੈ ਗਏ ਨੇ ਬੋਲਦੇ ਹੋਏ ਮਾਰ ਲਓ ਫੜ ਲਓ ਜਾਨ ਲਾ ਦਿਓ। ਇੱਕ ਵਾਰ ਪਰੇ ਗੱਲ ਗਿਰਨ ਲੋਕ ਇੱਕ ਵਾਰ ਜਦੋਂ ਸੂਰਮਿਆਂ ਨੇ ਹੱਲਾ ਕੀਤਾ ਤਾਂ ਪਹਾੜੀ ਲੋਕ ਕਹਿੰਦੇ ਵੀ ਜਿਹੜੇ ਹਨ ਗਿਰਨ ਲੱਗੇ ਹਨ ਇੱਕ ਵਾਰ ਪਰੇ ਇੱਕੇ ਵਾਰ ਹੱਲਾ ਕਰਕੇ ਬਹੁਤੇ ਪਹਾੜੀਆਂ ਤੇ ਗਿਰਨ ਲੋਕ ਜਿਹੜੇ ਪਹਾੜੀ ਲੋਕ ਹਨ ਉਹਨਾਂ ਦੇ ਉੱਪਰ ਟੁੱਟ ਕੇ ਪੀਰ ਬੁੱਧੂ ਸ਼ਾਹ ਪੈ ਗਿਆ ਹੈ। ਗਨ ਗਿਰਨ ਲੱਗੇ ਕਰ ਢੂਬ ਢੋਕ ਤੇ ਕਹਿੰਦੇ ਜਦੋਂ ਅੱਗੇ ਢੁਕਦੇ ਨੇ ਅੱਗੇ ਮੇਲ ਕੀਤਾ ਤਾਂ ਇਧਰੋਂ ਗੋਲੀਆਂ ਚੱਲੀਆਂ ਤੀਰ ਚੱਲੇ ਤੇ ਕਈ ਧਰਤੀ ਤੇ ਡਿੱਗਣ ਲੱਗ ਪਏ ਹਨ। ਬਰਖਾਨ ਕੇਰ ਬਰਖਾ ਉਵੰਤ ਗੋਲੀਆਂ ਤਾਂ ਇੱਦਾਂ ਸੂਰਮੇ ਚਲਾ ਰਹੇ ਨੇ ਮਾਨੋ ਵੀ ਜਿਵੇਂ ਸਾਉਣ ਭਾਦੋਂ ਦੇ ਵਿੱਚ ਮੀਂਹ ਪੈ ਰਿਹਾ ਹੋਵੇ। ਦੋਏ ਮਨੋ ਕਰਖਾ ਤੁਰੰਤ ਤੇ ਦੋਵੇਂ ਦਲ ਇਸ ਤਰ੍ਹਾਂ ਆਪਸ ਵਿੱਚ ਲੜ ਰਹੇ ਮਾਨੋ ਵੀ ਜਿਵੇਂ ਬੱਦਲਾਂ ਤੋਂ ਗੜਿਆਂ ਦੀ ਵਰਖਾ ਹੋ ਰਹੀ ਹੋਵੇ ਤੜ ਤੜ ਫੜ ਫੜ ਦੀ ਆਵਾਜ਼ ਆਉਂਦੀ ਹੈ। ਸੋਨਤ ਮਿਥਰਿਓ ਰੰਗ ਲਾਲ ਤੇ ਸੂਰਮਿਆਂ ਦੇ ਤਨ ਦੇ ਵਿੱਚ ਤੀਰ ਵੱਜੇ ਨੇ ਗੋਲੀਆਂ ਵੱਜੀਆਂ ਨੇ ਖੂਨ ਨਿਕਲ ਨਿਕਲ ਕੇ ਤੇ ਧਰਤੀ ਤੇ ਉਹਨਾਂ ਦਾ ਵਹਿ ਤੁਰਿਆ ਹੈ। ਸ਼ਿਤ ਸਰੋਨੰਤ ਬਿਥਰਿਓ ਰੰਗ ਲਾਲ ਧਰਤੀ ਦੇ ਲਹੂ ਕਹਿੰਦੇ ਐਸਾ ਫੈਲਿਆ ਵੀ ਮੈਦਾਨ ਦਾ ਰੰਗ ਹੀ ਲਾਲੋ ਲਾਲ ਹੋ ਗਿਆ। ਬਹੁ ਮਰੇ ਗਿਰਜੈ ਬਿਸਾਲ ਬਹੁ ਮਰੇ ਹੇਰ ਬਹੁਤੇ ਸੂਰਮੇ ਜਦੋਂ ਜੰਗ ਦੇ ਵਿੱਚ ਮਰੇ ਵੇਖੇ ਤੇ ਬਹੁਤ ਗਿਰਜਾਂ ਇੱਲਾਂ ਇਕੱਠੀਆਂ ਹੋ ਗਈਆਂ ਹਨ। ਪਰਮੀਆਂ ਨੇਕ ਨਵ ਆਏ ਆਏ ਆਕਾਸ਼ ਦੇ ਵਿੱਚ ਆ ਕੇ ਭਰਮਦੀਆਂ ਹਨ ਇੱਧਰ ਉੱਧਰ ਉਡਾਰੀਆਂ ਮਾਰਦੀਆਂ ਸੂਰਮਿਆਂ ਦੀਆਂ ਲੋਥਾਂ ਵੇਖਦੀਆਂ ਨੇ। ਨਨ ਰਟੈ ਨਾਗ ਪਲ ਖਾਏ ਖਾਏ ਤੇ ਕਹਿੰਦੇ ਸੂਰਮਿਆਂ ਦਾ ਮਾਸ
नोज नोज के खा के ते बड़ा शब्द बोल दिया ने, कलकारियां मार दिया ने, मानो भी इन्हां दे वास्ते तां खुशी दा समय ही आ गया है। लोकन की जिवें महाराज कहिंदे ने जदों जंग विच सूरमे डिगदे आ लोथां पैंदियां ने, भरे जोगणी पत्र 64 चारंग चली ठाम ठाम डकारंग डकारंग भरे, नेह गयंग गए कंक बंकंग रुले सूर बीरंग आहाड़ंग नरसंकंग। दसम पातशाह कहिंदे जिथे जंग हुंदा सूरमे डिगदे आ उस थां दे उत्ते कई तरह के जिहड़े जीव आउंदे हन, गिरजा आउंदियां हन, जोगणियां आउंदियां ने, इह वी खून पी के खुश हुंदियां ने, इन्हां दा भी जीवन सूरमियां दा लहू ही है। ते इसे तरह पंगाणी दे मैदान विच सूरमियां दीआं लोथां पईआं, गिरजा इलां हुंदियां ने, मास खा खा के बड़े आवाजा करदियां ने, गिर लोकन कीए हेला कराल, गिर लोकन कीए हेला कराल। इस तरह पहाड़ी लोग जिहड़े सन उहनां दे उत्ते पीर बुद्धू शाह दे सूरमियां ने बड़ा ही भयानक के वार हल्ला कीता है, जोर दा जंग कीता। रुपरयो शाहे बुद्धू बेसार, पीर बुद्धू शाह सडौले वाला कहिंदे भी रुप गया, रुपणा नाम हुंदा अड़ गया कहिंदे पहाड़ियां दीआं फौजां दे अगे। सवलीन चाल पग नाए आल, ते जिहड़ा हल्ला कीता ਕਈ ਵਾਰਾਂ ਪਹਾੜੀਆਂ ਦੀ ਛੇੜ ਨੇ ਇਕੱਠੇ ਹੋ ਕੇ ਉਹ ਸਾਰਾ ਹੱਲਾ ਆਪਣੇ ਪੈਰਾਂ ਤੇ ਝੱਲ ਲਿਆ, ਜਿਹੜਾ ਹਮਲਾ ਕੀਤਾ ਉਹਨੂੰ ਸਹਾਰ ਲਿਆ, ਪੀਰ ਬੁੱਧੂ ਸ਼ਾਹ ਨੇ ਪਿੱਛੇ ਨੂੰ ਪੈਰ ਨਹੀਂ ਪਾਇਆ। ਸਭਲੇ ਮਰੀਦ ਪਰਾਰ ਡਾਲ, ਤੇ ਸਾਰੇ ਹੀ ਮਰੀਦ ਆਪਣੇ 700 ਲੈ ਕਰਕੇ ਪੀਰ ਬੁੱਧੂ ਸ਼ਾਹ ਨੇ ਕਹਿੰਦੇ ਪ੍ਰਹਾਰ ਡਾਲ, ਵਾਰ ਕੀਤੇ ਜਿਹੜੇ ਅੱਗੇ ਵੱਧਦੇ ਆ ਰਹੇ ਸਨ ਪਹਾੜੀਏ। ਇੱਕ ਤਾਂ ਉਹਨਾਂ ਨੂੰ ਵੱਧਦੇ ਆਉਂਦਿਆਂ ਨੂੰ ਰੋਕਿਆ, ਕੱਲਾ ਰੋਕਿਆ ਹੀ ਨਹੀਂ ਕਹਿੰਦੇ ਵੀ ਉਹਨਾਂ ਦਾ ਮੂੰਹ ਵੀ ਤੋੜਿਆ, ਕਈ ਤਰ੍ਹਾਂ ਦੇ ਵਾਰ ਕੀਤੇ। ਬਹੁਤੇ ਸ਼ਤਰ ਲੀਏ ਜੰਗ ਤੋਲ, ਤੇ ਬਹੁਤੇ ਜਿਹੜੇ ਸ਼ਤਰੂ ਜੰਗ ਦੇ ਵਿੱਚ ਆਏ ਸਨ ਕਹਿੰਦੇ ਵੀ ਉਹਨਾਂ ਦਾ ਜਿਹੜਾ ਬਲ ਹੈ ਉਹਨੂੰ ਤੋਲ ਲਿਆ ਚੰਗੀ ਤਰ੍ਹਾਂ ਪੀਰ ਬੁੱਧੂ ਸ਼ਾਹ ਨੇ, ਉਹਨਾਂ ਦੀ ਤਾਕਤ ਵੇਖ ਲਈ ਆ ਵੀ ਕਿੰਨੀ ਕੁ ਤਾਕਤ ਦੇ ਮਾਲਕ ਹਨ। ਕਹਿੰਦੇ ਹਲਾ ਹੂਲ ਕਰਕੇ, ਹਲਾ ਹੂਲ ਹੁੰਦਾ ਵੀ ਹੱਲੇ ਤੇ ਹੱਲਾ ਕਰਕੇ, ਰੇਲ ਚੇਲੇ ਕਰਾਸ ਕਹਿੰਦੇ ਵੀ ਹਮਲੇ ਕਰਕੇ ਪਹਾੜੀਆਂ ਦੇ ਉੱਤੇ। ਸੁੱਤ ਚਾਦਰ ਪੀਰ ਲੈ ਧਾਏ ਜਾਏ, ਤਾਂ ਪੀਰ ਬੁੱਧੂ ਸ਼ਾਹ ਦੇ ਜਿਹੜੇ 4 ਪੁੱਤਰ ਹਨ ਉਹਨਾਂ ਨੂੰ ਪੀਰ ਨਾਲ ਲੈ ਕੇ ਤੇ ਧੌਂਦਾ ਹੋਇਆ ਵੈਰੀ ਦਲ ਦੇ ਉੱਤੇ ਜਾ ਰਿਹਾ, ਛਾਲਾਂ ਮਾਰਦੇ ਸੂਰਮੇ ਅੱਗੇ ਨੂੰ ਵੱਧਦੇ ਜਾਂਦੇ ਨੇ। ਵਰਦਾਨ ਬ੍ਰਿੰਦ ਵਰਖਾ ਕਰਾਏ, ਕਹਿ ਕਹਿ ਕੇ ਸੂਰਮਿਆਂ ਨੂੰ ਵੀ ਗੋਲੀਆਂ ਚਲਾਓ। ਪੀਰ ਬੁੱਧੂ ਸ਼ਾਹ ਨੇ ਗੋਲੀਆਂ ਦੀ ਦਾਮਾਂ ਨੂੰ ਵਰਖਾ ਹੀ ਕਰਾ ਦਿੱਤੀ ਪਹਾੜੀਆਂ ਤੇ। ਚਟਾ ਪਟ ਗਿਰ ਪਰੇ ਸੂਰ, ਤੇ ਜਦੋਂ ਬਹੁਤ ਗੋਲੀ ਚੱਲੀ ਆ ਤੇ ਝਟ ਪਟ ਹੀ ਜਿੰਨਾ ਦੇ ਲੱਗਦੀ ਆ ਸੂਰਮੇ ਧਰਤੀ ਤੇ ਡਿੱਗਣ ਲੱਗ ਪਏ। ਮਰੇ ਪਾਰੀ ਮਿਲੇ ਧੂੜ, ਬਹੁਤੇ ਪਹਾੜੀ ਕਹਿੰਦੇ ਵੀ ਮਰ ਗਏ ਤੇ ਧੂੜ ਮਿੱਟੀ ਦੇ ਵਿੱਚ ਪਏ, ਮੈਦਾਨ ਵਿੱਚ ਮਿਲ ਗਏ ਰਲ ਗਏ। ਸਤਿਗੁਰੂ ਦਿਖਾਵਨ ਕੇ ਰਹੇ, ਪੀਰ ਬੁੱਧੂ ਸ਼ਾਹ ਦੇ ਉਹਦੇ ਪੁੱਤਰ ਮਰੀਦ ਜੌਹਰ ਵਿਖਾ ਰਹੇ ਨੇ ਗੁਰੂ ਕਲਗੀਧਰ ਮਹਾਰਾਜ ਨੂੰ, ਆਪਣਾ ਜੰਗ ਵਿਖਾਉਣ ਦੇ ਲਈ, ਆਪਣੇ ਜੌਹਰ ਵਿਖਾਉਣ ਵਾਸਤੇ। ਪੀਰ ਬੁੱਧੂ ਸ਼ਾਹ ਨੇ ਮੈਦਾਨ ਦੇ ਵਿੱਚ ਕਹਿੰਦੇ ਅੜ ਕੇ ਬਹੁਤਾ ਭਾਰੀ ਜੰਗ ਕੀਤਾ ਵੀ ਕਲਗੀਧਰ ਜੀ ਦੀ ਸਵੱਲੀ ਨਿਗਾਹ ਹੋ ਜੇ ਸਾਡੇ ਤੇ, ਮਹਾਰਾਜ ਦੀ ਮਿਹਰ ਪ੍ਰਾਪਤ ਕਰਨ ਦੇ ਲਈ, ਵੀ ਸਤਿਗੁਰਾਂ ਦਾ ਉਲਾਂਭਾ ਨਾ ਰਹੇ ਸਗੋਂ ਬਖਸ਼ਿਸ਼ਾਂ ਹੋਣ। ਗੁਰੂ ਦੀ ਬਖਸ਼ਿਸ਼ ਲੈਣ ਵਾਸਤੇ ਪੀਰ ਬੁੱਧੂ ਸ਼ਾਹ ਮੈਦਾਨ ਵਿੱਚ ਅੜ ਗਿਆ ਤੇ ਪਹਾੜੀਆਂ ਦੇ ਉੱਤੇ ਆਪਣੇ ਸੂਰਮਿਆਂ ਨੂੰ ਲੈ ਕੇ ਟੁੱਟ ਕੇ ਪੈ ਗਿਆ ਹੈ। ਫਿਰ ਕਹਿੰਦੇ ਵੀ ਦੌੜ ਕੇ ਅੱਗੇ ਨੂੰ ਵੱਧ ਕੇ ਬੜਾ ਭਿਆਨਕ ਬੜਾ ਕਰਾਲ ਹਮਲਾ ਕੀਤਾ ਹੈ ਪੀਰ ਬੁੱਧੂ ਸ਼ਾਹ ਨੇ। ਮਰੇ ਮਾਰ ਕਰ ਪਟਨ ਜਾ, ਜਦੋਂ ਹੱਲਾ ਹੋਇਆ ਹੈ ਹੋਰਾਂ ਨੂੰ ਕਹਿੰਦੇ ਮਾਰਦਿਆਂ ਹੋਇਆਂ ਲੜਦਿਆਂ, ਕਈ ਸੂਰਮੇ ਮਰ ਗਏ ਨੇ ਦੂਜਿਆਂ ਨੂੰ ਮਾਰਦਿਆਂ ਹੋਇਆਂ, ਬਹੁਤੇ ਹੀ ਮਾਰ ਮਾਰ ਕੇ ਕਈ ਸ਼ਹੀਦ ਹੋ ਰਹੇ ਹਨ। ਜਦੋਂ ਪਹਿਲਾਂ ਤੀਰ ਚਲਾਏ ਫਿਰ ਗੋਲੀਆਂ ਦਾ ਹੱਲਾ ਕੀਤਾ
उस तों बाद गात्रे दे विचों म्यान दे विचों तलवारा सूद के पै गए मारन दे वास्ते। गिर बरन निकंदत वार वार ते पहाड़ी जदों नेड़े होए कृपाना दे नाल कहिंदे वार मार मार के उन्हां दे टोटे करी जा रहे हन। इस तरह जदों पीर बुद्धू शाह दे पुत्रां मरीदां ने हल्ला कीता जिहड़े पहाड़िए सन उह भज चले उन्हां दे पैर ना ठहरे मैदान दे विच उन्हां दे कोलों टिकिया ना गया। गिर तरने उठ आपा बचाए उस वेले जिहड़े पहाड़िए ने कहिंदे वी नेड़े नेड़े जिहड़े मैदान दे छोटे छोटे पहाड़ा दियां कंदरां च रुख सन रुखां दे ओले हो के अपनी जान बचाउण लग पए। जिहड़े पहला ये सोच के आए सी वी असीं जे जांदे आं गुरु नूं खत्म कर लैणा लुट दा माल घरां नूं खड़ांगे ओह पहाड़ियां दी जिहड़ी छेड़ कट्ठी कीती अपनी जान बचाउण दे लई रुखां दे ओले होण लग पए। जदों कहिंदे गोपाल पिख गुलेरिया तब पिख गुलेरिया नृप गोपाल गलेरियास दा माल गोपाल चंद राजा जदों इन्हें वेख्या ना भी साढ़े बंदे तां मैदान विचों भजदे आउंदे आ रुखां दे ओले आउंदे फिरदे हन। कित गयो ताईले पटन जाल अपने सूरमियां नूं हौसला देण दे लई गोपाल चंद गुलेरिया राजा बहुत सूरमियां दा जथा लै के उस पासे नूं चला गया। गुलपाल पुंज वरखा सुखी इक वारा कहिंदे वी बंदूकां चला के गोलियां दी मानो वरखा कीती मीं वरा दित्ता। मार मार बड़ोज दीन मुखों मार लो कहिंदा है मार लो फड़ लो जान ना पीर बुद्धू शाह दे मरीद बख्शे ना जान एदा कह के अपने कायर होए भज रहे जेड़े सिपाही सन उन्हां दे अंदर बल भर रहे आए उन्हां नूं हौसला दे रहे है भी ये बच के ना जान हुण। सुत चतर पीर के मल विसार इधर पीर बुद्धू शाह दे जेड़े चौवे सपुत्र है बड़े कहिंदे बल वाले बड़े जोधे बलवान हन। ਹੋਏ ਕਰੇ ਅਗਰ ਪਿਖ ਕਹਿ ਗੋਪਾਲ ਤੇ ਜਦੋਂ ਗੋਪਾਲ ਚੰਦ ਗਲੇਰੀਏ ਰਾਜੇ ਨੂੰ ਅੱਗੇ ਵੱਧਦਿਆਂ ਮਾਰ ਲੋ ਕਰਦਿਆਂ ਇਹਨਾਂ ਵੇਖਿਆ ਤਾਂ ਇਹ ਅੱਗੇ ਕਹਿੰਦੇ ਡਟ ਗਏ ਪੈਰ ਜਮਾ ਕੇ ਸਾਹਮਣੇ ਹੋ ਗਏ। ਸਦਕੈ ਤੁਫੰਗ ਗੁਲਕਾਨ ਕੇਰ ਤੇ ਆਪਣੇ ਨਾਲ ਦਿਆਂ ਨੂੰ ਕਿਹਾ ਵੀ ਇੱਕੇ ਵਾਰ ਹੀ ਕਹਿੰਦੇ ਵੀ ਬਹੁਤ ਗੋਲੀਆਂ ਦੀ ਵਰਖਾ ਕਰ ਦਿਓ ਸਲਖਾਂ ਚੱਲੀਆਂ ਸਲਖਾਂ ਹੁੰਦੀਆਂ ਨੇ ਵੀ ਜਿਵੇਂ ਕੋਈ 50-100-200 ਬੰਦੂਕਾਂ ਇੱਕੇ ਵਾਰ ਜਦੋਂ ਹੁਕਮ ਹੋਵੇ ਨਾ ਵੀ ਇੱਕੇ ਵਾਰ ਫਾਇਰ ਜਾਂ ਵੀ ਚਲਾਓ ਗੋਲੀਆਂ ਦੇ ਇੱਕੇ ਵਾਰ ਹੀ ਸੂਰਮੇ ਸਾਰੇ ਘੋੜਾ ਨੱਪਣ ਅਤੇ ਗੋਲੀਆਂ ਚੱਲਣ ਉਹਨੂੰ ਕਹਿ ਦਿੰਦੇ ਸਲਖਾਂ। ਜਦੋਂ ਗੋਪਾਲ ਚੰਦ ਗਲੇਰੀਆ ਰਾਜਾ ਆਪਣੇ ਸਾਥੀਆਂ ਨੂੰ ਮੈਦਾਨ ਛੱਡ ਕੇ ਭੱਜਦਿਆਂ ਵੇਖ ਕੇ ਅੱਗੇ ਆਇਆ ਹੈ ਹੌਸਲਾ ਦਿੰਦਾ ਹੈ ਕਹਿੰਦਾ ਮਾਰ ਲਓ ਪੀਰ ਬੁੱਧੂ ਸ਼ਾਹ ਨੂੰ ਇਹਦੇ ਪੁੱਤਰਾਂ ਨੂੰ ਇਹਦੇ ਮਰੀਦਾਂ ਨੂੰ ਇਹਨਾਂ ਸਿਪਾਹੀਆਂ ਨੂੰ ਅੱਗੇ ਵੱਧਦਾ ਮਾਰ ਲਓ ਕਰਦਾ ਜਦੋਂ ਆਉਂਦਾ ਵੇਖਿਆ ਤਾਂ ਪੀਰ ਬੁੱਧੂ ਸ਼ਾਹ ਦੇ ਚੌਵੇਂ ਪੁੱਤਰ ਸਾਹਮਣੇ ਡਟ ਗਏ ਅਤੇ ਆਪਣੇ ਨਾਲਦਿਆਂ ਨੂੰ ਇੱਕੇ ਵਾਰ ਕਹਿ ਕੇ ਬਹੁਤ ਸਾਰੀਆਂ ਗੋਲੀਆਂ ਪਹਾੜੀਆਂ 'ਤੇ ਚਲਾਈਆਂ। ਗਿਰ ਨਰਨ ਮਾਰ ਥਿਰ ਹੋਇਆ ਦਲੇਰ ਅਤੇ ਕਹਿੰਦੇ ਗਿਰ ਨਰਨ ਮਾਰ ਥਿਰ ਹੋਇਆ ਦਲੇਰ ਦਲੇਰ ਸਾਹਮਣੇ ਡਟ ਗਏ ਕੇਰਾਂ ਗੋਲੀਆਂ ਚਲਾ ਕੇ ਵੱਧਦੇ ਆ ਰਹੇ ਪਹਾੜੀਆਂ ਦੇ ਬੰਦੇ ਮਾਰ ਸੁੱਤੇ ਸੰਗ ਮਰੀਦ ਜੇ ਮੁਸਲਮਾਨ ਆ ਜਿਹੜੇ ਪੀਰ ਬੁੱਧੂ ਸ਼ਾਹ ਦੇ ਨਾਲ ਮੁਸਲਮਾਨ ਉਹਦੇ ਮਰੀਦ ਆਏ ਹੋਏ ਸਨ ਨੰਗੇ ਕਿਰਪਾ ਸਾਰੇ ਹੀ ਵੀਰ ਦਾਸ ਵਿੱਚ ਗੁੱਸੇ ਵਿੱਚ ਕ੍ਰੋਧ ਵਿੱਚ ਆਏ ਨੇ ਗੋਪਾਲ ਗਲੇਰੀਏ ਨੂੰ ਅੱਗੇ ਵੱਧਦਾ ਵੇਖ ਕੇ ਉਸ ਵੇਲੇ ਸਾਰਿਆਂ ਨੇ ਕਿਰਪਾਨਾਂ ਧੂਰੀਆਂ। ਪੀਰ ਬੁੱਧੂ ਸ਼ਾਹ ਦੇ ਪੁੱਤਰ ਕਹਿਣ ਲੱਗੇ ਗੋਲੀਆਂ ਚਲਾ ਲਈਆਂ ਨੇ ਕੋਰ ਹੁਣ ਨਿੱਤ ਦੀਆਂ ਸੰਗਣ ਕਿਰਪਾਨਾਂ ਧੋ ਲਓ ਧੋ ਕੇ ਕਹਿੰਦੇ ਵੀ ਸਾਹਮਣੇ ਡਟ ਜਾਓ ਨਿੱਤ ਦੀਆਂ ਕੰਮ ਆਉਣ ਵਾਲੀਆਂ ਤਾਂ ਸ੍ਰੀ ਸਾਹਿਬਾਈ ਨੇ ਨਿੱਤ ਤਾਂ ਕਿਰਪਾਨ ਹੀ ਕੰਮ ਆਉਂਦੀ ਹੈ ਅਤੇ ਸੂਰਮਿਆਂ ਨੇ ਮਿਆਨ ਦੇ ਵਿੱਚੋਂ ਕਿਰਪਾਨਾਂ ਨੰਗੀਆਂ ਕਰਕੇ ਧੋ ਕੇ ਧੋਏ ਕਿਰਪਾਨਾਂ ਤਿੱਖੀਆਂ ਕਹਿੰਦੇ ਵੀ ਕਿਰਪਾਨਾਂ ਤਿੱਖੀਆਂ ਧੋ ਕਰਕੇ ਜਿਵੇਂ ਪਹਿਲਾਂ ਦਲਾਂ ਮਲੰਦਿਆਂ ਭੇੜ ਪਿਆ ਨਿਹੰਗਾ ਨਿਹੰਗ ਕਹਿੰਦੇ ਸੂਰਮਿਆਂ ਨੂੰ ਚੰਡੀ ਦੀ ਵਾਰ ਦਾ ਵਚਨ ਹੈ ਤੂਹੇ ਕਿਰਪਾਨਾਂ ਤਿੱਖੀਆਂ ਬੜ ਲਾਹਣ ਅੰਗਾ ਕਹਿੰਦੇ ਤਿੱਖੀਆਂ ਕਿਰਪਾਨਾਂ ਧੋ ਕੇ ਅਤੇ ਬੜੇ ਵੇਗ ਨਾਲ ਚੱਲਦੀਆਂ ਨੇ ਅਤੇ ਵੈਰੀ ਦੇ ਅੰਗ ਸਰੀਰ ਦੇ ਨਾਲੋਂ ਲਾਹ ਲਾ ਕੇ ਧਰਤੀ 'ਤੇ ਸੁੱਟੀ ਜਾਂਦੀਆਂ ਨੇ ਇਵੇਂ ਸੂਰਮਿਆਂ ਦਾ ਭੇੜ ਪਿਆ
जिन्हें भी मुसलमान मरीद ने पीर बुद्धू शाह दे सारे कृपाना सूत के पहाड़ियां ते पै गए। इस कर गोपाल पूछे कांत ते जदों इदों सामने मार पई तां गोपाल चंद गलेरिया कहिंदे बड़ा गुस्से विच आके उच्ची कहण लगा अपने साथियां नूं कि पाज पाए चाले डरन जिहड़े भज्जे जा रहे सी रुखां दे ओले हो रहे सी कहिंदा ओ गिदड़ो कायरो क्यों अपनी कुल नूं कलंक लाउंदे हो काहदे वास्ते मैदान छड के जान बचाउण लई भजदे जा रहे हो। अपने अड़ेगा आप इथे मार लवांगे जिउंदा जान नहीं दवांगे। जदों गोपाल चंद गलेरी राजे दे कहिंदे वंगार वाले बचन सुने जिहड़े भजे जांदे सन फिर वापस मुड़े आए उन्हां च हौसला आ गया। सूरत तूफान गुलकान तीर इक बार ही बहुतियां गोलियां चलाईयां ने बहुते तीर चलाए हन बड़े लगी न पर धूम धाम। गोपाल चंद गलेरिए ने अपने नाल लै के पहाड़ियां नूं एक रां पीर बुद्धू शाह दे मरीदां दे उत्ते सिपाहियां दे बड़ा भारी कहिंदे हमला कीता धूम धाम मचा दित्ती है। ढोलन बजाए डंकत दमाम दमामियां ते चोबां वजदियां ने ढोल नगारे वज रहे हन। मिल परे परस पर घाव डार इस तरह आपस दे विच परस पर मिलके एक दूसरे दे उत्ते शस्त्र दा दा ला के वार करदे हन। मिल परे वीर वै कै करार शरीर दे उते शस्त्र वजदा है कहिंदे भी बड़ा कराल भयानक रूप हो के मैदान विच डिग पैंदा है। कराल रूप तां कहिआ भी शस्त्र वजण दे नाल किसी का मूंह चकारों चीरिया जाता है किसी का सिर लथ जाता है किसी की बांह वड्डी जाती है किसी की लत वड्डी जाती है। इवें बड़े कराल बड़े भयानक जे हो के सूरमे मैदान विच डिग रहे हन। रण जोर सहयो नहि भे पलाए इस तरह रण जोर सहयो नहि भे पलाए एक रंग जदों गोपाल गलेरिए ने फौजां लै के एकदम मरीदां ते पीर बुद्धू शाह दे जवानां दे हमला कीता ते उन्हां को हमला सहारिया नहीं गया पैर पछाह नूं पै गए कई मरीदां दे। इक पीर पुत्र रिस उर वधाए जदों पीर बुद्धू शाह दे पुत्रां ने वेख्या ना भी साडी फौज पछाह नूं होंदी जा रही है बड़े वीर दास दे विच आ के दिल विच बड़ा गुस्सा वधा के अगे नूं फिर वधे हन। शमशीर काढ शमशीर होए शमशीरां कढ के कहिंदे म्यान दे विचों शेर दी ने आई हो के कहिंदे भपके हन गर्ज मारी है। शत्रुन मार रन मैं खरोए अपने नाल देयां नूं कहिंदा भजो ना म्याना दे विचों शमशीरां कढ के पैर इत्थे डट के पैर कहिंदे भी अपने धरती दे गड के वैरियां नूं मार लवो मैदान विच। गोपाल तैं पीर जाए जिहड़े पासे सार संगत गोपाल चंद गुरेरी राजा जिथे खलोता होया तीर चला रहा सी पीर बुद्धू शाह दे सिपाहियां दे उत्ते बहु शरो शर करे अंत काए ए पीर बुद्धू शाह दे पुत्र गोपाल गलेरिए दे पास गए ने बहु उशर उशर करे अंत काए ते उशल उशल के कहिंदे भी वार करदे हन सूरमे छाला मार मार के गोपाल गलेरिए दे नेड़े जा के उहदे सिपाहियां नूं मारदे हन। इत्थे उत फिरंत गए खड़ग ढाल हाथ दे विच खड़ग अते तेग लै के इधर उधर पैंतड़े कढ़दे होए छाला मारदे होए जंग कर रहे हन। कर पटेबाज विद्या विसार जो पटेबाजी की विद्या होंदी है बहुत ही विद्या विखाउंदे ने पटेबाजी की विद्या भी एक दूजे दे नाल आमो सामने कृपाना ढाला लै के उहदे ते वार करना उहदा वार अपने ते लैणा ते बचा के अगले दे उत्ते उहदे शरीर ते वार करना
ਇਵੇਂ ਬਹੁਤ ਪੜੇ ਬਾਜੀ ਦੀ ਕਹਿੰਦੇ ਗਤਕੇ ਬਾਜੀ ਦੀ ਵਿਦਿਆ ਵਿਖਾ ਰਹੇ ਨੇ ਪੀਰ ਬੁੱਧੂ ਸ਼ਾਹ ਦੇ ਪੁੱਤਰ ਮਾਰ ਬਚਾਵਤ ਮਾਰਤਾਏ ਵੈਰੀ ਨੂੰ ਕਹਿੰਦੇ ਵੀ ਮਾਰਦੇ ਨੇ ਉਹਦੇ ਸਰੀਰ ਦੇ ਉੱਤੇ ਵਾਰ ਕਰਦੇ ਨੇ ਤੇ ਜੇ ਸਾਹਮਣੇ ਵਾਲਾ ਵਾਰ ਕਰਦਾ ਹੈ ਬੜੀ ਫੁਰਤੀ ਦੇ ਨਾਲ ਕਹਿੰਦੇ ਆਪਣੇ ਆਪ ਨੂੰ ਬਚਾਉਂਦੇ ਹਨ ਗਿਰੀ ਲੋਤ ਰਣ ਖੇਤ ਮਾਏ ਇਸ ਤਰ੍ਹਾਂ ਜਦੋਂ ਜੰਗ ਆਪਸ ਦੇ ਵਿੱਚ ਗੁੱਥਮ ਗੁੱਥੀ ਹੋਏ ਸੂਰਮੇ ਬਹੁਤੀਆਂ ਲੋਥਾਂ ਜੰਗ ਦੇ ਮੈਦਾਨ ਵਿੱਚ ਧਰਤੀ ਤੇ ਡਿੱਗ ਪਈਆਂ ਜਿਹੜੇ ਪਹਾੜੀ ਮਨੁੱਖ ਨੇ ਇਹਨਾਂ ਸੂਰਮਿਆਂ ਦਾ ਪੀਰ ਬੁੱਧੂ ਸ਼ਾਹ ਦੇ ਪੁੱਤਰਾਂ ਦਾ ਜੰਗ ਵੇਖ ਕੇ ਬੜੇ ਹੈਰਾਨ ਹੁੰਦੇ ਕਹਿੰਦੇ ਇੱਦਾਂ ਵੀ ਕੋਈ ਲੜਦਾ ਹੁੰਦਾ ਹੈ ਤਾਂ ਪਤਾ ਹੀ ਨਹੀਂ ਲੱਗਦਾ ਕਦੋਂ ਆਉਂਦੇ ਤੇ ਸਾਡਾ ਬੰਦਾ ਮਾਰ ਕੇ ਗਾਂਹ ਜਾਂਦੇ ਇਹ ਵੇਖ ਕੇ ਫਿਰ ਇੱਕ ਦੂਸਰੇ ਨੂੰ ਕਹਿੰਦੇ ਵੀ ਇਹ ਆਪਣੇ ਦਾ ਵਿੱਚ ਆਏ ਨੇ ਆਪਣੇ ਸੂਰਮਿਆਂ ਨੂੰ ਮਾਰ ਰਹੇ ਨੇ ਘੇਰਾ ਪਾ ਕੇ ਕਹਿੰਦੇ ਫੜ ਲਓ ਇਹਨਾਂ ਨੂੰ ਮਾਰ ਲਓ ਜਾਣ ਨਾ ਦਿਓ ਇਹਦਾ ਬਹੁਤੇ ਪਹਾੜੀਏ ਜਿਹੜੇ ਹਨ ਪੀਰ ਬੁੱਧੂ ਸ਼ਾਹ ਦੇ ਪੁੱਤਰਾਂ ਨੂੰ ਵੇਖ ਕਰਕੇ ਝੁਕ ਝੁਕ ਕੇ ਉਮੜ ਉਮੜ ਕੇ ਘੇਰਾ ਘੱਤਣ ਦੇ ਲਈ ਮਾਰ ਨੂੰ ਅੱਗੇ ਨੂੰ ਵਧੇ ਹਨ ਘੇਰਾ ਦੇ ਭਾਵੇਂ ਪੀਰ ਬੁੱਧੂ ਸ਼ਾਹ ਦੇ ਕਹਿੰਦੇ ਵੀ ਪੁੱਤਰਾਂ ਨੂੰ ਪਾ ਲਿਆ ਮੈਂ ਤਉ ਵਾਰ ਕਿਸ ਤੇ ਸੁਖਾਏ ਪਰ ਫੇਰ ਵੀ ਜਿਹੜਾ ਕਿਸੇ ਦਾ ਵਾਰ ਆਪਣੇ ਸਰੀਰ ਤੇ ਨਹੀਂ ਖਾਂਦੇ ਸੂਰਮੇ ਆਪਣਾ ਸਰੀਰ ਬਚਾ ਕੇ ਤੇ ਸਾਹਮਣੇ ਵਾਲੇ ਦੇ ਸਰੀਰ ਤੇ ਵਾਰ ਕਰ ਦਿੰਦੇ ਹਨ ਤਨ ਕੋ ਬਚਾਏ ਰਿਪਕਾਏ ਕਾਏ ਆਪਣੇ ਸਰੀਰ ਨੂੰ ਬਚਾ ਕਰਕੇ ਤੇ ਵੈਰੀਆਂ ਨੂੰ ਕਹਿੰਦੇ ਜ਼ਖਮ ਕਰ ਕਰਕੇ ਮਾਰਦੇ ਹਨ ਮਾਨਿਸ਼ਨ ਕੇਰ ਪਟ ਏਰ ਏਰ ਜਦੋਂ ਪੀਰ ਬੁੱਧੂ ਸ਼ਾਹ ਦੇ ਪੁੱਤਰਾਂ ਨੇ ਜੰਗ ਮਚਾਇਆ ਤਾਂ ਬਹੁਤ ਦਿਸ਼ਾਵਾਂ ਦੇ ਜਿਹੜੇ ਸੂਰਮੇ ਜੰਗ ਵਿੱਚ ਆਏ ਸੀ ਉਹ ਆਪਣੀ ਜੰਗ ਛੱਡ ਕੇ ਰੁਕ ਕੇ ਤਾਂ ਪੀਰ ਬੁੱਧੂ ਸ਼ਾਹ ਦੇ ਪੁੱਤਰਾਂ ਦਾ ਜੰਗ ਵੇਖਣ ਲੱਗ ਪਏ ਸਾਧ ਸਾਧ ਪੁੱਲ ਘੇਰ ਕੇ ਨਾਰੇ ਕਹਿੰਦੇ ਨੇ ਸ਼ਾਬਾਸ਼ ਸ਼ਾਬਾਸ਼ ਕਹਿੰਦੇ ਵੀ ਬੜੇ ਜਰਨੈਲ ਨਾਲ ਹੀ ਆਪਣੇ ਸਾਥੀਆਂ ਨੂੰ ਹੌਸਲਾ ਦਿੰਦਿਆਂ ਕਹਿੰਦੇ ਨੇ ਘੇਰ ਲੋ ਘੇਰ ਲੋ ਘੇਰੇ ਵਿੱਚ ਆ ਗਏ ਕਹਿੰਦੇ ਘੇਰੇ ਗਏ ਫੜੇ ਗਏ ਹੁਣ ਜਾਣ ਨਾ ਦਿਓ ਇਹਨਾਂ ਨੂੰ ਇਸ ਤਰ੍ਹਾਂ ਜਿੱਥੇ ਪੀਰ ਬੁੱਧੂ ਸ਼ਾਹ ਦੇ ਪੁੱਤਰਾਂ ਨੇ ਜੰਗ ਮਚਾਇਆ ਹੈ ਉਸ ਪਾਸੇ ਬੜਾ ਹੀ ਰੌਲਾ ਪੈ ਰਿਹਾ ਹੈ ਗੁਰੂ ਕਲਗੀਧਰ ਸਾਹਿਬ ਜੀ ਨੇ ਜਦੋਂ ਕੰਨਾਂ 'ਚ ਸੁਣਿਆ ਦੂਜਾ ਇਹ ਤੋਕ ਕਿਨ ਜੰਗ ਠਾਨ ਮਹਾਰਾਜ ਕਹਿੰਦੇ ਇਸ ਪਾਸੇ ਇੰਨਾ ਕਿੰਨਾ ਨੇ ਜੰਗ ਕੀਤਾ ਇਹ ਕੌਣ ਹਨ ਜਿਹੜੇ ਬਹੁਤ ਹੀ ਪਹਾੜੀਆਂ ਨੂੰ ਭਾਜੜਾ ਪਾ ਰਹੇ ਨੇ ਇੱਕ ਲਾਗੇ ਸੂਰਮਾ ਖਲੋਤਾ ਸੀ ਦਸਮ ਪਾਤਸ਼ਾਹ ਦੇ ਕਹਿਣ ਲੱਗਾ ਮਹਾਰਾਜ ਇਹ ਪੀਰ ਬੁੱਧੂ ਸ਼ਾਹ ਦੇ ਚੌਵੇਂ ਪੁੱਤਰ ਹਨ ਜਿਨ੍ਹਾਂ ਨੇ ਪਹਾੜੀ ਰਾਜਿਆਂ ਨੂੰ ਪਹਾੜੀ ਫੌਜਾਂ ਨੂੰ ਭਾਜੜਾਂ ਪਾਈਆਂ ਹਨ ਵੇਖੋ ਮਹਾਰਾਜ ਕਿੰਨੀ ਧੀਰਜ ਦੇ ਨਾਲ ਦੁਸ਼ਮਣ ਦਲ ਦੇ ਵਿੱਚ ਘੇਰੇ 'ਚ ਵੀ ਆਏ ਹਨ ਪਰ ਧੀਰਜ ਨਹੀਂ ਹਾਰਦੇ ਆਪਣਾ ਦਾ ਬਚਾ ਕੇ ਸਰੀਰ ਬਚਾ ਕੇ ਬਹੁਤੇ ਵੈਰੀਆਂ ਨੂੰ ਮਾਰ ਰਹੇ ਹਨ ਤੇ ਹੁਣ ਮਹਾਰਾਜ ਉਹਨਾਂ ਵੱਲ ਗੋਪਾਲ ਚੰਦ ਗਲੇਰੀ ਰਾਜਾ ਆਪਣੀ ਫੌਜ ਲੈ ਕੇ ਧੌਂਦਾ ਹੋਇਆ ਹਮਲਾ ਕਰਨ ਦੇ ਲਈ ਪੀਰ ਬੁੱਧੂ ਸ਼ਾਹ ਦੇ ਪੁੱਤਰਾਂ ਤੇ ਜਾ ਰਿਹਾ ਉਹਨਾਂ ਨੂੰ ਘੇਰਾ ਪਾ ਰਿਹਾ ਹੈ ਤੇ ਬਹੁਤ ਸਾਰੀ ਸਮੂਹ ਪਹਾੜੀਆਂ ਦੀ ਫੌਜ ਨੇ ਆ ਕੇ ਮਹਾਰਾਜ ਇਹ ਪੀਰ ਬੁੱਧੂ ਸ਼ਾਹ ਦੇ ਪੁੱਤਰਾਂ ਨੂੰ ਘੇਰ ਲਿਆ ਹੈ ਮਹਾਰਾਜ ਆਪ ਉਹਨਾਂ ਦੀ ਸਹਾਇਤਾ ਦੇ ਲਈ ਇੱਕ ਵਿਸ਼ਾਲ ਤਗੜਾ ਜਥਾ ਭੇਜੋ ਸੂਰਮਿਆਂ ਦਾ ਉਧਰ ਹੁਣ ਇਸ ਤਰ੍ਹਾਂ ਸਿੱਖ ਨੇ ਦੱਸਿਆ ਨਾ ਵੀ ਮਹਾਰਾਜ ਪੀਰ ਬੁੱਧੂ ਸ਼ਾਹ ਦੇ ਪੁੱਤਰ ਨੇ ਤੇ ਬੜੇ ਇਹਨਾਂ ਵੈਰੀ ਸੋਧੇ ਆ ਹੁਣ ਗੋਪਾਲ ਗਲੇਰੀਏ ਨੇ ਫੌਜਾਂ ਲੈ ਕੇ ਇਹਨਾਂ ਨੂੰ ਘੇਰ ਲਿਆ ਹੈ ਮਦਦ ਲਈ ਭੇਜੋ ਜਥਾ ਮਹਾਰਾਜ ਸਾਹਿਬ ਜੀ ਸੁਣ ਕੇ ਦੇ ਲਾਗੇ ਖਲੋਤੇ ਆਪਣੇ ਮਾਮੇ ਕਿਰਪਾਲ ਚੰਦ ਵੱਲ ਵੇਖਿਆ ਤੇ ਕਿਰਪਾਲ ਚੰਦ ਮਹਾਰਾਜ ਦੇ ਨੇੜੇ ਖਲੋਤਾ ਸੀ ਜਦੋਂ ਉਹਨੇ ਸੁਣਿਆ ਹੈ ਪੀਰ ਪਰੀ ਮਨ ਸ਼ੋਭਤਾਰ ਆ ਪੀਰ ਬੁੱਧੂ ਸ਼ਾਹ ਦੇ ਪੁੱਤਰਾਂ ਦੇ ਉੱਤੇ ਭੀੜ ਪਈ ਵੇਖ ਕੇ ਘੇਰਾ ਪਿਆ ਜਾਣ ਕੇ ਸੂਰਮੇ ਕਿਰਪਾਲ ਚੰਦ ਦੇ ਅੰਦਰ ਬੜਾ ਜੋਸ਼ ਆਇਆ ਮਾਮਾ ਕਿਰਪਾਲ ਚੰਦ ਦੇ ਵੀ ਮਨ ਦੇ ਵਿੱਚ ਬੜੀ ਸ਼ੋਭ ਆਈ ਹੈ ਬੜਾ ਗੁੱਸਾ ਆਇਆ ਹੈ ਆਪਣੇ ਘੋੜੇ ਨੂੰ ਕਹਿੰਦੇ ਵੀ ਕੁਦਾਉਂਦਾ ਦੜਾਉਂਦਾ ਹੋਇਆ ਪ੍ਰਗਟ ਹੀ ਬੜੀ ਤੇਜ਼ੀ ਦੇ ਨਾਲ ਮਾਮਾ ਕਿਰਪਾਲ ਚੰਦ ਜਿੱਥੇ
गोपाल गलेरिया राजा घेरा पा के बैठा है उस पासे नूं चल पिया। अपने हाथ दे विच कहिंदे बड़ा कठोर तनख पकड़ के उन्हूं खिंचिया है। कनक दंग बोल बीच जोर ते बड़े ही भीखन बड़े तिखे बड़े भयानक जेड़े तीर हन विच चिल्ले दे चाड़ के जोड़ जोड़ करके पथे चो कढ के पूरे बल दे नाल मार लो कहिंदा होया बड़ी छेती दे नाल कृपाल चंद उत्थे पहुंच गया जिथे गोपाल गलेरिया घेरा पा के खलोता है। ललकार सब ने ला सुडार पीर बुद्धू शाह दे जेड़े मरीद हन उन्हां नूं जाके ललकारिया ओ ढिल्ले क्यों पैंदे अगे बोलो हल्ला करो। इस तरह हौसला दे के एकदम फिर इन्हां नूं अगे तोरिया तुरक लै कर साए जेड़े पीर बुद्धू शाह दे मरीद सन मुसलमान उन्हां दी जाके कृपाल चंद जी ने सहायता कीती हल्ला शेरी दित्ती ते कृपाल चंद दी सहायता लैके उन्हां भी फिर अगे नूं कदम वधाए हन। सब परे दौड़ कर अनक काए फिर कहिंदे भी सारे दौड़ करके दा घा लाउंदिआं अगे नूं पहाड़ियां वल नूं टुट के पै गए। पड़त भंग इक बार चार अनेकां ही पहाड़िए मार सुटे हमला करके केवलां बंदूकां जो गोलियां चलियां ते तड़ तड़ पड़ पड़ दी आवाज आई। गोलियां तो बाद कृपाना धू के टालां ढालां की ओट लै के कृपाना सूत के पै गए पहाड़ियां नूं सुरमे फेर। पुत्र पीर के दोए घेर उस वेले पीर बुद्धू शाह दे चौहां पुत्रां चों दो पुत्रां नूं जिथे गोपाल चंद गलेरिए ने घेरा पाया होया है। संभाल कर फिर के सारे वैरियां तो अपने आप नूं संभालदे ने घेरे विच आए ने दोवें पुत्र सूरमे पर फिर भी वैरी दा कोई भी दा घा अपने शरीर ते लगन नहीं दिंदे इधर उधर पैंतड़े कढ़दे फिरदे हन। पहुंचो कृपाल मानन परार आए इधर कहिंदे मामा कृपाल चंद भी तीरां दी वरखा करदा होया उन्हां नूं घेरे जो कढ़न वास्ते नेड़े पहुंच गया। घेरे दे विच आए हुए पीर बुद्धू शाह दे दोवां पुत्रां नूं घेरे दे विचों कढ तीर चला के हमला करके कृपाल चंद जी ने घेरे नूं तोड़ के विचों दोवां नूं कढ लिया बाहर। कृपाल चंद कढ के ले आया उह सूरमे फिर कहिंदे गुस्से च आ गए। एदां नहीं है भी कई होंदे ना कायर जे भी कहिंदे भी मसां जान बची आपां की लैणा चलो पिछे नूं चलो पर घेरे दे विचों जदों कृपाल चंद जी ने पीर बुद्धू शाह दे दोवां पुत्रां नूं बाहर कढ़िया ਤਾਂ ਫਿਰ ਵੀਰ ਰਸ ਦੇ ਵਿੱਚ ਆ ਕੇ ਬੜੇ ਗੁੱਸੇ ਦੇ ਵਿੱਚ ਆ ਕਰਕੇ ਕਿਰਪਾਲ ਹੋਏ ਫੇਰ ਮੇਰ ਫਿਰ ਕਹਿੰਦੇ ਵੀ ਪਹਾੜੀਆਂ ਦੇ ਨੇੜੇ ਹੋ ਕਰਕੇ ਬੜੀ ਕਿਰਪਾਨ ਵਾਹੀ ਬਹੁਤ ਸ਼ਸਤਰ ਚਲਾਏ ਸੂਰਮਿਆਂ ਨੇ। गोपाल चंद गलेरिए ने कहिंदे बड़ा गुस्सा खादा भी इन्हां दोवां ने मेरी फौज का बड़ा नुकसान किया है। ये अपनी फौज का नुकसान होया वेख के गोपाल चंद गलेरी राजे ने तीर चलाया है। जदों इसने तीर चलाया पीर बुद्धू शाह दे एक पुत्र दी छाती दे विच लगा उसे वेले सूरमा शहीदी पा गया। जदों पीर बुद्धू शाह दा एक पुत्र सूरमा जंग करदिआं करदिआं जंग दे मैदान विच शहीद हो के डिग पिया। दोवां दिशावां दे सूरमिआं ने उह डिगे होए शहीद होए सूरमे दी लोथ डिगी वेख करके दोवें दल कहिंदे भी लोथ चुकण वास्ते झुक झुक के उमड़ के अगे नूं आ गए ने। दोवें दल लोथ तां चुकण आए ने जिहड़ी दल दे विचों जिवें पीर बुद्धू शाह दे कृपाल चंद दे सूरमे कलगीधर दे फौजी तां शरीर लियाउणा चाहुंदे ने भी साडा सूरमा शहीद हो गया है। पहाड़ी जिहड़े हन दुश्मन उह तां लोथ चुक के खड़नी चाहुंदे ने क्योंकि जिहड़ा वैरी है
अपने सामने जिन्हें बहुता नुकसान किया लोथ चुक के लिया के नरादरी करते होंगे सन, जिस करके कहते पीर बुद्धू शाह का पुत्र जिथे शहीद होया पिया मैदान लोथ वेख के दोवां पासां दे सूरमे लोथ नूं लैण वास्ते अगे नूं वधे हन। कर तरे तीर तुमर कलाप, अपने हत्थां दे विच किसे ने कहिंदे वी धनुख लै के तीर चलाए हन, किसे ने वी वर्षा पकड़िया होया, इवें समूह सूरमे अगे नूं वधे हन। जुट गए बार काढे कृपान, ते फिर जदों कहिंदे वी वर्षियां दे वार हो गए, तीरां दे वार हो गए, फिर कृपाना कढ के इक दूसरे नाल गुत्थम गुत्थी पड़े जी दे युद्ध विच जुट गए। तन काट काट जिम गंत खान, ते सूरमे कृपान दे नाल एदा एक दूजे दा शरीर वढदे ने जिवें तरखाण जंगल दी लक्कड़ नूं वढ वढ के सुट्टी जांदा है। गिर गए लोथ पोथन निसान, कहिंदे बहुतियां लोथां जिहड़ियां हन धरती ते डिग पईआं ने, लथेर पथेर होई आ लोथां ते लोथां सुट दित्तियां सूरमियां ने। अंत जी ताए पी अत करार, भयानक स्थान हो गया है जंग दा मैदान, शरीरां दे विच कईयां दे दो टोटे, कईयां दा मूंह भज्जा है, किसे दा सिर वड्डिया है, किसे दी लत, किसे दी बांह, इन्ना भयानक स्थान हो गया, पर फिर भी सूरमे ओह थां नहीं छड्डदे, फिर भी योधे पैर पछाण नहीं करदे। मातल कृपाल तज तज खदंग, मामा कृपाल चंद जी वैरियां नूं अगे वधिया आया वेख के भी ये पीर बुद्धू शाह दे पुत्तर दी लोथ चुक के खड़नी चाहुंदे ने पहाड़िए, कहिंदे वेख वेख के चुण चुण के अगे वधदिआं उत्ते तीर चलाउंदा है। जै तित गोपाल तै अंग भंग, जिथे गोपाल चंद राजा खलोता है उहदे नेड़े जिन्ने भी उहदे सिपाही ने सारिआं दे अंग भंग करी जा रिहा है। गेर गेर दीने उथल, ते कहिंदे भी अनेकां ही मार मार के उथला उथला के मुद्दे मार मार के घोड़िआं तों धरती ते सुट दित्ते मामे कृपाल चंद ने। इधर उधर तक के कहिंदे भी तीर चलाए हल चल पैदा होगी, हिल जुल होगी एक करां पहाड़ी फौजां विच। मामा कृपाल चंद ऐसी दलेरी नाल लड़ रहा है भी पहाड़ियां दे सूरमियां नूं इक थां दे कहिंदे खलोण ही नहीं दिंदा। कहिंदे घोड़ियां नूं दौड़ा दौड़ा करके, हांजी है को चलाए केतक दबट, घोड़ा भजा भजा करके किन्ने ही मामे कृपाल चंद ने दब ले दबका मार के सारे नप ले, डरदे जाना बचाउंदे फिरदे ने। ਤਾਂ ਦੁਰਗ ਸਗਲ ਨਿਜ ਬਲ ਸੰਭਾਰ, ਸੋ ਇਸ ਪ੍ਰਕਾਰ ਦੇ ਨਾਲ ਜਦੋਂ ਕਿਰਪਾਲ ਚੰਦ ਜੀ ਨੇ ਹੱਲਾ ਕੀਤਾ ਗੋਪਾਲ ਗਲੇਰੀਏ ਦੇ ਨੇੜੇ ਨੇੜੇ ਉਹ ਕਹਿੰਦੇ ਛਾਂਗ ਕੇ ਹੀ ਰੱਖਦੇ ਉਹਦੇ ਨਾਲ ਦੇ ਸਾਥੀ, ਇੱਧਰ ਫਿਰ ਪੀਰ ਬੁੱਧੂ ਸ਼ਾਹ ਦੇ ਨਾਲ ਦੇ ਜਿਹੜੇ ਮੁਸਲਮਾਨ ਮਰੀਦ ਨੇ ਉਹਨਾਂ ਦਾ ਵੀ ਹੌਸਲਾ ਵਧਿਆ ਤੇ ਬੜਾ ਭਾਰੀ ਹੱਲਾ ਕੀਤਾ ਇਹਨਾਂ ਨੇ। ਬਲਕਾਨ ਬ੍ਰਿੰਦ ਸਾਹਿਬ ਪਰਾਰ, ਇੱਕ ਵਾਰ ਕਹਿੰਦੇ ਵੀ ਸਾਰਿਆਂ ਨੇ ਬੰਦੂਕਾਂ ਦੇ ਵਿੱਚੋਂ ਗੋਲੀਆਂ ਚਲਾਈਆਂ ਹਨ। ਗਿਰਪਤ ਗੋਪਾਲ ਕੇ ਨਿਕਟ ਵੀਰ, ਗਿਰਪਤ ਗੋਪਾਲ ਕੇ ਨਿਕਟ ਵੀਰ, ਅੱਜ ਜੇ ਗੋਪਾਲ ਚੰਦ ਦੇ ਨੇੜੇ ਹੋਰ ਕੋਈ ਸੂਰਮੇ ਸਨ, ਹਲ ਪਰੇ ਚਾਲ ਮੈਂ ਧਰਤ ਧੀਰ, ਉਹਨਾਂ ਸਾਰਿਆਂ ਦੇ ਪੈਰ ਹਿੱਲ ਗਏ, ਕੋਈ ਧੀਰਜ ਧਾਰ ਕੇ ਕੋਈ ਖਲੋਣਾ ਨਹੀਂ ਚਾਹੁੰਦਾ ਮੈਦਾਨ ਦੇ ਅੰਦਰ। ਗੋਪਾਲ ਚੰਦ ਰਾਜਾ ਹੋਣ ਕਰਕੇ ਨਾ ਤੇ ਉਹਦੀ ਨਿਗਾਹ ਬਚਾ ਕੇ ਵੀ ਕਿਤੇ ਸਾਨੂੰ ਆਵਾਜ਼ ਨਾ ਮਾਰ ਲੇ, ਤੇ ਆਪਣੀ ਜਾਨ ਬਚਾਉਣ ਦੇ ਵਾਸਤੇ ਇਹਦੇ ਨਾਲ ਦੇ ਸਾਥੀ ਹੌਸਲਾ ਹਾਰ ਗਏ ਤੇ ਨਿਗਾਹ ਜੀ ਬਚਾ ਕੇ ਬਾਹਰ ਨੂੰ ਨਸ਼ੇ ਜਾ ਰਹੇ ਹਨ। ਕੋਈ ਦਰਖਤਾਂ ਦਾ ਓਟ ਆਸਰਾ ਲੈ ਕੇ ਆਪਣੀ ਜਾਨ ਬਚਾਉਂਦਾ ਹੈ। ਪਰੀ ਲੋਹਾ ਕੀ ਮਾਰ, ਇਹ ਤਾਂ ਬਹੁਤ ਹੀ ਕਹਿੰਦੇ ਵੀ ਸ਼ਸਤਰਾਂ ਦੀ ਮਾਰ ਪਈ ਪਹਾੜੀਆਂ ਫੌਜਾਂ ਤੇ, ਬਿਨ ਲਾਜ ਤਿਆਗ ਰਣ ਖੇਤ ਸੂਰ, ਬਹੁਤੇ ਸੂਰਮੇ ਬਿਨਾਂ ਲੱਜਾ ਤੋਂ ਹੋ ਕੇ ਕਹਿੰਦੇ ਕੋਈ ਸ਼ਰਮ ਸ਼ਾਂਗ ਹੀ ਨਹੀਂ ਕੀਤੀ, ਯੋਧਿਆਂ ਵਾਲਾ ਕੰਮ ਨਹੀਂ ਕੀਤਾ, ਮੈਦਾਨ ਛੱਡ ਕੇ ਨੱਸ ਗਏ। ਇੱਕ ਕਹਿ ਕਿਰਪਾਲ ਕੇ ਖਰ ਖਤੰਗ, ਜਦੋਂ ਗੋਪਾਲ ਗਲੇਰੀਏ ਨੇ ਵੇਖਿਆ ਵੀ ਇਹ
कृपाल चंद तो बड़े तिखे तीर चला चला के साडे दल का नाश कर रहा है। निरपत गोपाल रिस रंग संग गोपाल चंद पहाड़िया बड़ा गुस्से दे विच आया। सह सकियो ना है को चपल कील सहार नहीं सकिया कहिंदे भी रिस रंग संग जंग दे रंग दे विच कहिंदे रंगिया गया। अपने साथी दौड़दे वेख के अपने साथी मरदे वेख के सहारिया नहीं गया दे घोड़े नूं इहने तेज कीता है। ओए अग्रमान को त्याग दी अगे नूं आ के मामा कृपाल चंद जी दे शरीर दा निशाना तक के ने तीर छड़ दिता। करो तो सुमातल होर आए ते जिथे मामा कृपाल चंद महाराज जी दा खलोता सी उस पासे नूं गोपाल चंद दा चलाया तीर शौक दा आ गया। गयो जीन मैं बेग पाए शरीर ते तां वजिया ना पर बड़ी छेती दे नाल खुब गयो जीन मैं बेग पाए बड़ी तेजी दे नाल घोड़े दी काठी दे विच खुब गया तीर। कृपाल ऊचै अलाए जदों गोपाल चंद ने तीर चलाया दे काठी च वजिया वेखिया कृपाल चंद जी ने ते वेख करके उच्ची आवाज दे विच कहण लगे राजे नूं ਪਰਾਰ ਲੀਲੋ ਚਲਾਏ ਕਹਿਣ ਲੱਗੇ ਉਹ ਗੋਪਾਲ ਰਾਜਾ ਤੂੰ ਆਪਣਾ ਵਾਰ ਕਰ ਲਿਆ ਹੈ ਪਹਿਲਾਂ ਮੇਰੇ ਉੱਪਰ ਆਪਣੀ ਜਾਨ ਬਚਾਉਣ ਦੇ ਲਈ ਕਿਸੇ ਹੋਰ ਪਾਸੇ ਜਾਣ ਦੇ ਵਾਸਤੇ ਨਾ ਵੇਖ ਡਟਿਆ ਰਹਿ ਮੇਰੇ ਸਾਹਮਣੇ ਤੈਨੂੰ ਦੱਸਦਾ ਵੀ ਕਿਵੇਂ ਤੀਰ ਚਲਾਈਦਾ ਹੈ। ਮੇਰਾ ਜਾਂ ਤਾਂ ਵਾਰ ਕਹਿੰਦੇ ਸਹਾਰ ਲਾ ਰੋਕ ਲਾ ਨਹੀਂ ਤਾਂ ਤੇਰੇ ਪ੍ਰਾਣ ਨਹੀਂ ਬਚਣਗੇ। ਜਾਂ ਤੂੰ ਮਰੇਗਾ ਜਾਂ ਤੇਰਾ ਘੋੜਾ ਤਾਂ ਕਿਰਪਾਲ ਚੰਦ ਜੀ ਕਹਿੰਦੇ ਜ਼ਰੂਰ ਮਰੇਗਾ। ਸੁਨੰਤ ਸੈਲ ਪਤ ਚਲਾਏ ਜਦੋਂ ਏਦਾਂ ਕਿਰਪਾਲ ਚੰਦ ਜੀ ਨੇ ਲਲਕਾਰਾ ਮਾਰਿਆ ਤਾਂ ਸੁਣ ਕੇ ਗੋਪਾਲ ਚੰਦ ਗਲੇਰੀਏ ਨੇ ਆਪਣੇ ਘੋੜੇ ਨੂੰ ਤੋਰ ਲਿਆ ਭਜਾ ਲਿਆ। ਇਹਦੇ ਘੋੜੇ ਨੂੰ ਬੜਾ ਚੰਚਲ ਕੀਤਾ ਹੈ ਵੀ ਜਿਸ ਤਰ੍ਹਾਂ ਬਚਾ ਹੋ ਸਕੇ। ਇਹਨੂੰ ਪਤਾ ਵੀ ਇੱਕ ਥਾਂ ਤੇ ਖਲੋਤਾ ਰਿਹਾ ਤੇ ਤੀਰ ਮਾਰ ਕੇ ਮਾਰ ਦੂਗਾ। ਆਪਣੀ ਜਾਨ ਬਚਾਉਣ ਦੇ ਲਈ ਘੋੜਾ ਦੌੜਾ ਕੇ ਇਧਰ ਉਧਰ ਨੂੰ ਚੰਚਲ ਕਰ ਲਿਆ ਗੋਪਾਲ ਚੰਦ ਨੇ। ਛੁੱਟ ਕਿਰਪਾਲ ਤੇ ਬਾਣ ਚਾਲ ਇਧਰੋਂ ਕਿਰਪਾਲ ਚੰਦ ਜੀ ਨੇ ਚਿੱਲੇ ਚ ਚੜ ਕੇ ਤੀਰ ਨਿਸ਼ਾਨਾ ਤੱਕ ਕੇ ਗੋਪਾਲ ਰਾਜੇ ਦਾ ਮਾਰਿਆ। ਕੀਰਤਨ ਸਮਾਨ ਪੰਨਗ ਦਿਸਾਲ ਕਹਿੰਦੇ ਏਦਾਂ ਤਿੱਖਾ ਛੂਕਦਾ ਜਾਂਦਾ ਜਿਵੇਂ ਸੱਪ ਹੁੰਦਾ ਹੈ ਉੱਡਣਾ। ਉਸ਼ਰੰਗ ਤਰੰਗ ਕੇ ਗਰਨ ਮੂਲ ਤੇ ਘੋੜਾ ਕਹਿੰਦੇ ਵੀ ਉਸ ਵੇਲੇ ਉਛਲ ਰਿਹਾ ਸੀ ਤੇ ਉਛਲਦਾ ਹੋਇਆ ਤੀਰ ਘੋੜੇ ਦੇ ਕੰਨ ਦੇ ਨੇੜੇ ਪੁੜਪੜੀ ਦੇ ਵਿੱਚ ਜਾ ਕੇ ਵੱਜਾ। ਤੀਰ ਵੱਜਦਾ ਹੀ ਕਹਿੰਦੇ ਪੁੜਪੜੀ ਤੋਂ ਆਰ ਪਾਰ ਹੋ ਗਿਆ ਝੂਮ ਕੇ ਘੋੜਾ ਧਰਤੀ ਤੇ ਡਿੱਗ ਪਿਆ ਗੋਪਾਲ ਚੰਦ ਰਾਜੇ ਦਾ। ਆਪਣਾ ਘੋੜਾ ਛੱਡ ਕੇ ਜਾਨ ਬਚਾਉਂਦਾ ਹੋਇਆ ਪਿੱਛੇ ਨੂੰ ਭੱਜ ਗਿਆ ਗੋਪਾਲ ਚੰਦ। ਸੈਨ ਪ੍ਰਵੇਸ਼ ਤਨ ਬਚਾਏ ਆਪਣੇ ਤਨ ਨੂੰ ਬਚਾਉਂਦਾ ਹੋਇਆ ਕਿ ਹੁਣ ਕਿਤੇ ਮੇਰੇ ਸਰੀਰ ਤੇ ਵਾਰ ਨਾ ਹੁੰਦਾ ਹੋਵੇ ਕਿਰਪਾਲ ਚੰਦ ਜੀ ਦਾ। ਗੋਪਾਲ ਚੰਦ ਗੁਲੇਰੀ ਰਾਜਾ ਕਹਿੰਦੇ ਵੀ ਜਿਹੜਾ ਅੱਗੇ ਨੂੰ ਵੱਧਦਾ ਆ ਰਿਹਾ ਸੀ ਘੋੜਾ ਮਰਿਆ ਵੇਖ ਕੇ ਮੈਦਾਨ ਛੱਡ ਕੇ ਹੀ ਨੱਸ ਗਿਆ। ਸਨੇ ਸਨੇ ਪਛਚਾਤ ਜਾਤ ਤੇ ਜਦੋਂ ਇੱਕ ਵਾਰ ਫੌਜ ਦੇ ਵਿੱਚ ਪਹੁੰਚਾ ਪਹਿਲਾਂ ਤਾਂ ਦੌੜ ਕੇ ਗਿਆ ਜਦੋਂ ਵੇਖਿਆ ਵੀ ਹੁਣ ਫੌਜਾਂ ਦੇ ਵਿੱਚ ਆ ਗਿਆ ਫਿਰ ਸਹੀਜੇ ਸਹੀਜੇ ਕਹਿੰਦੇ ਆਕੜ ਆਕੜ ਕੇ ਪਛਾਣ ਨੂੰ ਜਾਂਦਾ ਵੀ ਕੋਈ ਇਹ ਵੀ ਨਾ ਆਖੇ ਵੀ ਮੈਦਾਨ ਚੋਂ ਭੱਜ ਆਇਆ ਏ। ਇਸ ਪ੍ਰਕਾਰ ਦੇ ਨਾਲ ਟਿਕ ਰਹੇ ਹੋ ਜੁਧ ਸਿਰ ਕਰੇ ਘਾਤ ਯੁਗ ਜੰਗ ਜਿਹੜਾ ਹੈ ਉਹ ਟਿਕ ਗਿਆ ਕੁਝ ਸਮੇਂ ਵਾਸਤੇ। ਜਿਹੜਾ ਦਾ ਘਾ ਲਾ ਕੇ ਪਹਾੜੀਏ ਗੋਪਾਲ ਚੰਦ ਗਲੇਰੀ ਰਾਜਾ ਅੱਗੇ ਨੂੰ ਵੱਧ ਰਿਹਾ ਸੀ ਉਹ ਦਾ ਘਾ ਕਹਿੰਦੇ ਰੁਕ ਗਿਆ। ਔਰੇ ਕਰ ਗਿਰ ਪਤਨ ਘਾਟ ਇਸ ਤਰ੍ਹਾਂ ਇੱਕ ਵਾਰ ਕਿਰਪਾਲ ਚੰਦ ਫਿਰ ਪੀਰ ਬੁੱਧ ਸ਼ਾਹ ਦੇ ਪੁੱਤਰ ਉਹਦੇ ਮਰੀਦ
इन्हां ने एक बार पहाड़ी राजियां नूं हौले कर दिता, उन्हां दियां फौजां नूं कहिंदे हौले कर दिता चंगी तरह मार पा के। फिर घर निज निज थाए, फिर घर निज निज थाए, आपू अपने थां दे सूरमे टिके रहे, दे पहाड़ी सारे पछां हो गए। बुद्धू शाह सपूत की, जिथे पीर बुद्धू शाह दा पुत्र जंग दे विच शहीद होया सी, जिथे शहीद होया है ना, बिलकुल गोपाल गलेरिये दी फौज जिथे सी उहदे नेड़े जाके लड़ रहा सी सूरमा, पहाड़ियां दियां मानो पहाड़ी फौजां दे विच जाके लड़दा लड़दा शहीद होया है। ਉਹਦਾ ਸੂਰਮਾ ਸ਼ਹੀਦ ਹੋਇਆ, ਫਿਰ ਬਾਕੀ ਸੂਰਮਿਆਂ ਨੇ ਵੀ ਉਹਨਾਂ ਦੇ ਵਿੱਚੋਂ ਸੂਰਮੇ ਦੀ ਲੋਥ ਚੁੱਕ ਕੇ ਦੇ ਆਪਣੇ ਪਾਸੇ ਲੈ ਆਂਦੇ। ਸਹਾਇਤਾ ਕਰ ਭਲੇ, ਇਸ ਤਰ੍ਹਾਂ ਪੀਰ ਬੁੱਧੂ ਸ਼ਾਹ ਦੇ ਮਰੀਦਾਂ ਦੀ ਪੁੱਤਰਾਂ ਦੀ ਚੰਗੀ ਤਰ੍ਹਾਂ ਕਿਰਪਾਲ ਚੰਦ ਜੀ ਨੇ ਸਹਾਇਤਾ ਕੀਤੀ ਜਾ ਕੇ, ਸਾਰਿਆਂ ਨੂੰ ਧੀਰਜ ਦੇ ਸਹਿਤ ਟਕਾ ਦਿੱਤਾ, ਜਿਨ੍ਹਾਂ ਦੇ ਕਰਾਂ ਪੈਰ ਹਿੱਲ ਗਏ ਸਨ। ਕਿਰਪਾਲ ਚੰਦ ਜੀ ਕਹਿੰਦੇ ਨੇ ਸਿਪਾਹੀਆਂ ਨੂੰ, ਪੀਰ ਬੁੱਧੂ ਸ਼ਾਹ ਦੇ ਮਰੀਦਾਂ ਨੂੰ, ਵੀ ਹੁਣ ਤੁਸੀਂ ਗਾਹ ਹੋ ਕੇ ਨਾ ਲੜੋ, ਹੁਣ ਇੱਥੇ ਖਲੋਤੇ ਹੀ ਇਹਨਾਂ ਵੱਲ ਗੋਲੀਆਂ ਚਲਾਈ ਜਾਵੋ। ਗੋਲੀਆਂ ਦਾ ਤਾਂ ਬਹੁਤੀਆਂ ਦਾ ਕਹਿੰਦੇ ਵੀ ਮੀਂਹ ਹੀ ਪਾ ਦਿਓ ਖਲੋਤੇ ਹੋਏ। ਜਿੱਥੇ ਪੀਰ ਬੁੱਧੂ ਸ਼ਾਹ ਸੀ ਉਹਦੇ ਕੋਲ ਉਹਦੇ ਪੁੱਤਰ ਦਾ ਸਰੀਰ ਲੈ ਕੇ ਆਏ, ਤੇ ਕਿਰਪਾਲ ਚੰਦ ਜੀ ਨੇ ਧੀਰਜ ਦਿੱਤੀ ਆ ਵੀ ਪੀਰ ਜੀ ਇਹ ਮਰਦਾਂ ਵਾਲੀ ਮੌਤ ਮਰਿਆ, ਇਹ ਜਰਨੈਲ ਸ਼ਹੀਦ ਹੋਇਆ ਹੈ, ਹੌਸਲਾ ਰੱਖਣਾ ਤੁਸੀਂ। ਬੜੇ ਹੀ ਕਹਿੰਦੇ ਵੀ ਪਿਆਰ ਦੇ ਬਚਨ ਕਹਿ ਕੇ ਸੂਰਮੇ ਕਿਰਪਾਲ ਚੰਦ ਜੀ ਨੇ ਪੀਰ ਬੁੱਧੂ ਸ਼ਾਹ ਨੂੰ ਹੌਸਲਾ ਦਿੱਤਾ। ਫਿਰ ਇਸ ਤਰ੍ਹਾਂ ਇੱਕ ਵਾਰ ਪਹਾੜੀਆਂ ਨੂੰ ਫਿਰ ਮੂੰਹ ਦੀ ਖਾਣੀ ਪਈ ਹੈ, ਉਹਨਾਂ ਦਾ ਮੂੰਹ ਮੋੜਤਾ ਹੈ, ਇਸ ਕਰਕੇ ਚਿੱਤ ਵਿੱਚ ਚਾਹ ਕਰਕੇ ਕਿਰਪਾਲ ਚੰਦ ਵਾਪਸ ਗੁਰੂ ਸਾਹਿਬ ਵੱਲ ਨੂੰ ਚੱਲਿਆ ਹੈ। ਅਗਨੀ ਸੁੱਤ ਕੇ ਤੀਰ, ਜਿੱਥੇ ਕਿਰਪਾਲ ਚੰਦ ਜੀ ਭੈਣ ਬੀਬੀ ਦੀ ਭੈਣ ਮਾਤਾ ਗੁਜਰੀ ਜੀ ਦਾ ਪੁੱਤਰ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਉਹਨਾਂ ਦੇ ਕੋਲ ਜਾਣਾ ਚਾਹੁੰਦਾ ਹੈ ਕਿਰਪਾਲ ਚੰਦ। ਅਤੇ ਉਹ ਤਰੰਗਮ ਛਤਰ ਕੇ, ਅਤੇ ਉਹ ਤਰੰਗਮ ਛਤਰ ਕੇ, ਇਸ ਤਰ੍ਹਾਂ ਵੈਰੀ ਗੋਪਾਲ ਚੰਦ ਦਾ ਕਹਿੰਦੇ ਵੀ ਘੋੜਾ ਮਾਰ ਕੇ, ਘੋੜਾ ਤਾਂ ਮਾਰਿਆ ਗਿਆ ਕਿਰਪਾਲ ਚੰਦ ਗੋਪਾਲ ਚੰਦ ਗਲੇਰੀ ਰਾਜੇ ਦਾ, ਤੇ ਜਿਵੇਂ ਕਿਵੇਂ ਆਪਣਾ ਬਚਾਅ ਕੀਤਾ ਮੈਦਾਨ ਦੇ ਵਿੱਚੋਂ ਨੱਸ ਕੇ ਰਾਜੇ ਨੇ, ਜਦੋਂ ਬਾਹਰ ਚਲਾ ਗਿਆ ਤੇ ਆਪਣੀ ਸਵਾਰੀ ਦੀ ਲਈ ਹੋਰ ਘੋੜਾ ਮੰਗਾ ਕੇ, ਉਸੇ ਵੇਲੇ ਰਾਜਾ ਗੋਪਾਲ ਚੰਦ ਘੋੜੇ ਦੇ ਉੱਤੇ ਸਵਾਰ ਹੋ ਗਿਆ। ਅਲਗੀ ਧਾਰ ਕੇ ਨਿਕਟ ਸਾਹਿਬ, ਇੱਧਰ ਕਿਰਪਾਲ ਚੰਦ ਜਦੋਂ ਪਹੁੰਚਿਆ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪਾਸ ਸਾਰੀ ਗੱਲ ਦੱਸੀ, ਬਿਰਤਾਂਤ ਬਖਾਣ, ਸਾਰਾ ਬਿਰਤਾਂਤ ਕਹਿਣਾ ਕੀਤਾ ਵੀ ਹੇ ਸੱਚੇ ਪਾਤਸ਼ਾਹ, ਐਵੇਂ ਪੀਰ ਬੁੱਧੂ ਸ਼ਾਹ ਦਾ ਪੁੱਤਰ ਲੜਦੇ ਆ ਇੱਕ ਸ਼ਹੀਦ ਹੋ ਗਿਆ ਹੈ, ਬੜੀ ਦਲੇਰੀ ਦੇ ਨਾਲ ਲੜਿਆ, ਫਿਰ ਮਹਾਰਾਜ ਉਹ ਗੋਪਾਲ ਰਾਜੇ ਨੇ ਮੇਰੇ ਤੀਰ ਮਾਰਿਆ, ਮੇਰੇ ਦੇ ਕਾਠੀ 'ਚ ਵੱਜਿਆ, ਜਦੋਂ ਮੈਂ ਮਾਰਿਆ ਤਾਂ ਉਹਦੇ ਘੋੜੇ ਦੇ ਵੱਜਿਆ, ਘੋੜਾ ਮਰ ਗਿਆ ਤੇ ਗੋਪਾਲ ਚੰਦ ਭੱਜ ਕੇ ਜਾਨ ਬਚਾਈ ਹੈ। ਆਪਣੀ ਸਾਰੀ ਵਾਰਤਾ ਦੱਸੀ, ਸਾਧ ਸਾਧ ਬੁੱਧੂ ਸੁਪਾਟ, ਮਹਾਰਾਜ ਸਾਹਿਬ ਜੀ ਨੇ ਸੁਣ ਕੇ ਕਿਹਾ ਸ਼ਾਬਾਸ਼ ਸ਼ਾਬਾਸ਼ ਪੀਰ ਬੁੱਧੂ ਸ਼ਾਹ ਦੇ ਉਹਦੇ ਪੁੱਤਰ ਤੇ ਉਹਦੇ ਸੂਰਮਿਆਂ ਨੂੰ, ਜਿਨ੍ਹਾਂ ਨੇ ਕਹਿੰਦੇ ਆਪਣੀ ਪ੍ਰਤੱਗਿਆ ਆਪਣੀ ਅਣਖ ਆਪਣੀ ਇੱਜ਼ਤ ਜਿਹੜੀ ਕਾਇਮ ਰੱਖੀ ਹੈ। ਉਧਰ ਪਹਾੜੀਆਂ ਨੇ ਫਿਰ ਸਲਾਹ ਕੀਤੀ, ਜਿਹੜਾ ਹੰਡੂਰੀਆ ਰਾਜਾ ਹੈ ਹਰੀ ਚੰਦ ਤੇ ਚੰਦੇਲ ਦਾ ਜਿਹੜਾ ਰਾਜਾ ਹੈ ਦੋਵੇਂ ਮਿਲ ਕੇ ਸਮੂਹ ਪਹਾੜੀਆਂ ਦਾ ਦਲ ਕਹਿੰਦੇ ਵੀ ਲੈ ਕੇ ਇਹਨਾਂ ਨੇ ਇਕੱਠਾ ਕਰ ਲਿਆ, ਗੁਰੂ ਦੇਸ ਜੰਗ ਕਰ, ਗੁਰੂ ਗੋਬਿੰਦ ਸਿੰਘ ਮਹਾਰਾਜ ਵੱਲ ਵੱਧ ਕੇ ਹੁਣ ਇਹ ਜੰਗ ਕਰਨਾ ਚਾਹੁੰਦੇ ਨੇ ਵੀ ਆਪਾਂ ਸਿੱਧਾ ਗੁਰੂ ਗੋਬਿੰਦ ਸਿੰਘ ਤੇ ਹੀ ਹਮਲਾ ਕਰੀਏ, ਤੀਰ ਵਾਂਗ ਚਲਾਏ, ਤੀਰ ਤੇ ਗੋਲੀਆਂ ਚਲਾ ਕੇ ਹਮਲਾ ਕਰਨ ਦੇ ਲਈ ਤਿਆਰੀ ਕੀਤੀ ਹੈ। ਜੋ
पर अगे आउण किथे दिंदे हन इन्हां नूं पंजे भरा संगो शायालक सूरमे हरिचंद हंडूरीए दे चंदेव दे राजे दे सामने डटे रहे गुरु गोबिंद सिंह महाराज वल वधण ना दित्ता। जिनी भी फौज है सी कहिंदे पांचो भराता रहे देत चमू के जोर ते अपने सूरमियां नूं हौसला दिंदे जोर दिंदे ने बल पाउंदे ने भी इन्हां पहाड़ियां नूं जाण ना दिओ सुकिया हुण। नगारिया के उत्ते कहिंदे भी दोहरियां चौबा लगनियां बड़े भारी अज इन्हां नगारे बज रहे हन। मार लो दा शोर मच रहा है। संगो शाह कहिंदा मार लो फड़ लो उधरों पहाड़िए कहिंदे ने मार लो जान ना देओ। सतगुरु उच्चे थां ते वेख रहे ने सारा ही जंग हुंदा दोनों दलां दे सूरमे जिवें एक दूसरे नाल युद्ध कर रहे हन। हर कोई सूरमा उद्यम कर करके एक दूसरे नूं मारदा है। कोई गोलियां चला रहा कोई तीर चला रहा है। इस तरह दोवां पासे दे दलां दा भेड ठहर ठहर के हुंदा है ते जिहड़े पहले हले हन इन्हां पहले दोवां हलियां दे विच ही मैदान गुरु के सूरमियां दे हथ लगा है। एक बार संगो शाह आदिक ने फतेह कीती मारी चंद ने ते एक बार कृपाल चंद अते पीर बुद्धू शाह दे मरीदां ने फतेह कीती है। हुण हरिचंद हंडूरिया अते चंदेल दा राजा फौजां लै के अगे वधे है ते संगो शाह अगे डट गया है ते जिवें हुण वंगार के पठाना नूं अगे भेजदे हन फिर ते महंत श्री महंत कृपाल दास उदासी साधु जिवें हयात खान मारदा है जंग दा प्रसंग कल आवेगा। कलगी धर्मां राज साहिब जी दे पहले पंघाणी साहिब जी दे युद्ध दी कथा दी विचार करदे आं अनेकां भुलां गलतियां होईयां महाराज साहिब सदा ही बख्शनहार हन। हरे मलोकत सतगुरु दल दोयन के वीर हर पुरुषार्थ को अतै गन गुलता हर तीर। वाहे गुरु जी का खालसा वाहे गुरु जी की फतेह वाहे गुरु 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 वाहे
ਖਾਲਸਾ।